गुरु श्री नानक अंगद गुरु अमरदास सुखकंद रामदास अर्जन गुरु बर श्री हर गोबिंद हरि राय हर कृष्ण गुर तेग बहादुर चंद दसवें गोबिंद सिंह गुरु नमो जोर कर बंद जिसमें अमृत ज्ञान है मानक भगत वैराग गुरु ग्रंथ साहिब उदद बंदों कर अनुराग कहां बुद्ध प्रभ तुच्छ हमारी बरन सकै महिमा जो तिहारी हम ना सकत कर सिफत तुम्हारी आप लेहो तुम कथा सुधारी हम ना सकत कर सिफत तुम्हारी आप लेहो तुम कथा सुधार सतनाम वाहिगुरु साहिब जी दोहरा उसी दिन सद खालसो अकाल बुंगा तख्त मकान दिनों सबन उचार ढिग ने बाबा सिंह सुजान वाहिगुरु जी का खालसा वाहिगुरु जी की फतेह सत्कारयोग गुरु की साजी नवाजी साध संगत जी सतगुरां दे पवित्र पावन चरणां दे विच संध्या दे दीवान सजे हन सतगुरु कलगीधर पातशाह जी का इतिहास ढाडी सिंघां दी रसना तों सरवण कीता जो लड़ीवार कथा श्री गुर प्रताप सूरज ग्रंथ की आप जी सरवण करते हो वो एक दो दिनों तो महापुरशां दे आउण करके रोकी हुई है और जो श्री गुरु पंथ प्रकाश जी की कथा है वो आप विच्चों चोणवें प्रसंग सरवण कर रहे हो साध संगत जी जिस समय बाबा कपूर सिंह जी नवाब नू नवाबी का खिताब दिता सूबे असलम खान लाहौर ने 1.25 लाख रुपये की जागीर 12 पिंड श्री अमृतसर के नाम ला दिते और ये बेनती खालसे नू कीती कि तुसी दंगा फसाद ना करो सरकार तुहाडा सत्कार माण कायम रखेगी पंजाब च एक नवाब तुहाडा होवेगा बराबर दे राज अधिकारी होवोगे जदों ये वचन कह के खालसे नू अपने वालों तां इस राजनीति दे दाव पेच विच फसाण दा जतन कीता सी कि सिंघ ठंडे पै जाणगे घट जाणगे पिंडां नू चले जाणगे और खिंड पुंड जाणगे ते असीं इन्हां नू दबा लवांगे पर जो परमेशर नू मंजूर हुंदा है ओह हो के रहिंदा है महाराज कहिंदे आ वी जो मैं चितों ना करै क्या मेरे चितवे होए आपणा चितव्या हर करै जो मेरा चित ना होए बंदा सोचदा कुछ होर है हो कुछ होर जांदा है हुंदा उही है जो परमेशर नू मंजूर होवे सो सरकार तां चाहुंदी सी खालसा घटेगा पर खालसा पंथ बहुत ज़्यादा वध गया इत्थों तक इतिहास में जिक्र आउंदा 70,000 घोड़सवार खालसे की फौज हो गया फौजां ही फौजां श्री अमृतसर दे आले दुआले मीलों में सिंघां दीआं छाउणीआं पै गईआं उस वेले बाबा कपूर सिंह जी नवाब ने सियाणप दे नाल विचार कीती वी इन्हां खालसे का लंगर कौन पकावे 70,000 बंदे नूं प्रशादा छकाना घोड़ियां दा घा पट्ठा एक जगह ते इकट्ठे बंदोबस्त करना बड़ा औखा उन्होंने बाबा दरबारा सिंह जी दीवान जो उस वेले अकाल तख्त जथेदार सन बाबा विनोद सिंह जी जथेदार बाबा दीप सिंह जी शहीद भाई मनी सिंह इन्हां सारे सियाने सिंघां नाल सलाह करके पंथ खालसे दीआं जथेबंदियां कायम कीतियां बुढ़ा दल ते तरना दल वो जो खालसे दा वंड वरतेवा हो रहा है अज दे प्रकरण विच आपां सरवण करिए सुरतियां बिरतियां सतगुरु पातशाह दे चरणां नाल जोड़ के आखिए सतनाम श्री वाहेगुरु साहिब जी सतनाम श्री वाहेगुरु साहिब जी दोहरा
उसी दिन सद खालसो अकाल बुंगा तख्त मकान। उस दिन ही सारा पंथ खालसा बाबे नवाब कपूर सिंह जी ने श्री अकाल तख्त साहब ते सद लिया। सारे मुखी मुखी सिंह पंथ दे बाबा दीप सिंह, भाई मनी सिंह, दीवान दरबारा सिंह, भाई गुरबख सिंह, भाई हरी सिंह भंगी, एदा सारे सिंह कठे हो गए। दिनो सबन उचार ढिग ने बाबा सिंह सुजान। नवाब बड़ा सियाना सी कपूर सिंह, उन्हे सारे पंथ दे चरणा च हाथ जोड़ के बेनती कीती, खालसा जी एडी वड्डी भारी खालसे दी फौज हो गई है, एदा बंदोबस्त बड़े सिस्टम नाल करना पैना है, सो आपां हुण इहदी एक तरतीब बना दईए तां कि खालसा इकट्ठा भी रहे ते आपस विच कोई झगड़ा भी ना होवे, क्योंकि बहुती फौज होण करके पूरा लंगर भी एक टाइम ते वरताना औखा हो जांदा सी एक जगह ते, ते घोड़ियां दा दाणा घा पट्ठा वरताण दी सेवा जसा सिंह भचंगी करिया करदा सी, आलू वाली आ उदों बहुत छोटी उम्र दा सी, सो ये सारी सेवावां जिहड़ियां जिम्मेवारी नाल निभणियां औखियां हो रहियां सन। जथेदार साहब बाबा कपूर सिंह जी कहिंदे आ वी आपां सारे रल के एक सिस्टम बना दईए, मर्यादा बना दईए। जाओ पई भाई मनी सिंह दरबार पुजारी। भाई साहब भाई मनी सिंह जी श्री दरबार साहब हरिमंदर साहब दे पुजारी सन। अज कल पुजारी शब्दां तों बड़ी कईआं नूं एलर्जी हुंदी आ वी पुजारी क्यों कह दिता। साध संगत जी महाराज दी बाणी विच शब्द आया है कोट पुजारी करते पूजा, परमेश्वर दी गुर पूजा विद सहत करो, ते फिर ये भी वचन आया गुर पूजो कर नमस्कार। पूजा करन वाले नूं पुजारी कहिंदे आ, जिहड़ा परमेश्वर दे दरबार दी सेवा करदा श्री गुरु ग्रंथ साहिब दी उहनूं पुजारी कहिंदे आ। आपां अजकल कोई भी शब्द होवे कह दिंदे आ जे ब्राह्मणां दा है, ते उत्थों ही असीं साध संगत जी शंके च पै जांदे आ, ऐसा शंका ना करिया करो। भाषा का ज्ञान होना चाहिए, शब्दों का ज्ञान होना चाहिए, फिर पता लगता है भी किहड़े काम लई किहड़ा शब्द वरत्या गया है। सतगुरु गुरु ग्रंथ साहब की सेवा पूजा भाई मनी सिंह जी हरिमंदर साहब की सेवा करया करते सन, इस करके मनी सिंह दरबार पुजारी लिखा है। हाँ जी लीनो सबहन मद बैठाई। भाई साहब भाई मनी सिंह जी बड़े बजुर्ग सन पंथ दे गुरु कलगीधर पातशाह जी दी, जिन्हां ने बहुत लम्मा संगत कीती सी, उन्हां नूं सारिआं दे विचकार बा लिया गया। तेहन भले दो बावे बुलाई। गुरु अंगद देव जी दी अंश बंश विचों बाबा जी बाबा विनोद सिंह जी जथेदार साहब जिहड़े हजूर साहब तों ਪੰਜਾਂ ਪਿਆਰਿਆਂ ਨੂੰ ਮਹਾਰਾਜ ਨੇ ਗੱਦੀ ਨਿਸ਼ਾਨ ਦੇ ਕੇ ਘੋੜਾ ਦੇ ਕੇ ਨਗਾਰਾ ਦੇ ਕੇ ਭੇਜਿਆ ਸੀ, ਉਹ ਬਾਬਾ ਵਿਨੋਦ ਸਿੰਘ ਜੀ ਜਥੇਦਾਰ ਸਾਹਿਬ ਸਨ ਉਸ ਵੇਲੇ ਵੱਡੇ ਬਜ਼ੁਰਗ, ਉਹਨਾਂ ਨੂੰ ਵਿੱਚ ਬਹਾ ਲਿਆ। ਭਾਈ ਕਾਹਨ ਸਿੰਘ ਜੀ ਗੁਰੂ ਅੰਗਦ ਅਮਰਦਾਸ ਸਾਹਿਬ ਦੀ ਅੰਸ਼ ਬੰਸ਼ ਭੱਲੇ ਸਾਹਿਬਜ਼ਾਦੇ, ਉਹਨਾਂ ਨੂੰ ਵਿੱਚ ਬਹਾ ਲਿਆ ਗਿਆ। ਇਸ ਤਰ੍ਹਾਂ ਸਾਰੇ ਗੁਰੂ ਅੰਸੀ ਗੁਰੂ ਕੇ ਸਾਹਿਬਜ਼ਾਦੇ ਵਿੱਚ ਬੈਠੇ ਪੰਥ ਦੇ। ਕਾਹਨ ਸਿੰਘ ਔ ਬਨੋਜ ਸਿੰਘ ਥਾਈ। ਬਾਬਾ ਕਾਹਨ ਸਿੰਘ ਜੀ ਭਾਈ ਕਾਹਨ ਸਿੰਘ ਜਿਨ੍ਹਾਂ ਨੂੰ ਕਹਿੰਦੇ ਆ, ਅਤੇ ਬਾਬਾ ਵਿਨੋਦ ਸਿੰਘ ਜਥੇਦਾਰ, ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਨੌਵੀਂ ਪੀੜ੍ਹੀ ਹੋਏ ਹਨ, ਸ੍ਰੀ ਖੰਡੂਰ ਸਾਹਿਬ ਦੇ ਰਹਿਣ ਵਾਲੇ, ਇਹਨਾਂ ਨੂੰ ਵਿੱਚ ਭਾਇਆ ਗਿਆ। ਸਭੀ ਪੰਥ ਜੇ ਨਾਮ ਲਿਖਈਏ। ਕਹਿੰਦੇ ਜੇ ਸਾਰੇ ਸਿੰਘਾਂ ਦੇ ਨਾਂ ਲਿਖੀਏ, ਬੜੇ ਸਿੰਘ ਸਨ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਇਸੇ ਤਰ੍ਹਾਂ ਗੁਰਬਖਸ਼ ਸਿੰਘ ਅਤੇ ਭਾਈ ਹਰੀ ਸਿੰਘ ਜੀ ਭੰਗੀ ਪੰਜਵੜ ਪਿੰਡ ਦਾ ਜਰਨੈਲ ਹੋਇਆ, ਜਿਹਨੇ ਸਾਸਾ ਜੀ ਭੰਗੀਆਂ ਦੀ ਮਿਸਲ 12 ਮਿਸਲਾਂ 'ਚੋਂ ਸਭ ਤੋਂ ਤਾਕਤਵਰ ਮਿਸਲ ਭੰਗੀਆਂ ਦੀ ਹੋਈ ਹੈ। ਪਹਿਲਾਂ ਅਹਿਮਦ ਸ਼ਾਹ ਅਬਦਾਲੀ ਦੇ ਕੋਲੋਂ ਭੰਗੀਆਂ ਨੇ ਤੋਪ ਖੋਹੀ ਸੀ, ਜਮ ਜਮਾਂ ਤੋਪ, ਜਿਹਦੇ ਵਿੱਚ 12 ਮਣ ਦਾ ਗੋਲਾ ਪੈਂਦਾ ਸੀ, 12 ਮਣ ਦਾ ਗੋਲਾ, ਅਤੇ ਉਹਦਾ ਕਹਿੰਦੇ ਧਮਕ ਦੇ ਨਾਲ 60-60 ਮੀਲ 'ਚ ਧਰਤੀ ਕੰਬ ਜਾਂਦੀ ਸੀ, ਐਡੀ ਵੱਡੀ ਤੋਪ ਸੀ ਉਹ ਜੋ ਅਬਦਾਲੀ ਨੇ ਤਿਆਰ ਕਰਵਾਈ ਸੀ, ਉਹਦਾ ਨਾਮ ਅਬਦਾਲੀ ਨੇ ਜਮ ਜਮਾਂ ਤੋਪ ਰੱਖਿਆ ਸੀ, ਅਤੇ ਭੰਗੀਆਂ ਨੇ ਖੋਹ ਲਈ, ਇਸ ਕਰਕੇ ਉਹਦਾ ਨਾਮ ਭੰਗੀਆਂ ਦੀ ਤੋਪ ਹੈ। ਅੱਜ ਵੀ ਲਾਹੌਰ ਕਿਲ੍ਹੇ ਦੇ ਵਿੱਚ ਕਹਿੰਦੇ ਉਹ ਸਾਂਭ ਕੇ ਰੱਖੀ ਭੰਗੀਆਂ ਦੀ ਤੋਪ। ਸੋ ਖਾਲਸਾ ਜੀ ਇਹ ਇਹੋ ਜਿਹਾ ਜਰਨੈਲ ਹਰੀ ਸਿੰਘ ਭੰਗੀ ਜਿਹਦੇ ਹੱਥ 'ਚ ਪਦਮ ਸੀਗਾ, ਕਹਿੰਦੇ ਇਹਦੇ ਹੱਥੋਂ ਲੰਗਰ ਨਹੀਂ ਸੀ ਨਿਖੁੱਟਦਾ, ਸਾਰਾ ਪੰਥ ਇਹਦੇ ਹੱਥੋਂ ਲੰਗਰ ਛਕਦਾ ਸੀ।
ਸੋ ਇਹੋ ਜੇ ਸਿੰਘ ਜਰਨੈਲ ਆ ਪੰਥ ਦੇ ਮੁਖੀ ਬੈਠੇ ਹਨ। ਗ੍ਰੰਥ ਵਧੈ ਆਉ ਅੰਤ ਨਾ ਪਈਐ। ਜੇ ਸਿੰਘਾਂ ਦੇ ਸਾਰਿਆਂ ਦੇ ਨਾਮ ਮੁਖੀਆਂ ਦੇ ਲਿਖਣ ਲੱਗ ਜਾਈਏ ਗ੍ਰੰਥ ਬਹੁਤ ਵੱਧ ਜਾਏਗਾ, ਫਿਰ ਵੀ ਪੰਥ ਦਾ ਅੰਤ ਨਹੀਂ ਪਏਗਾ। ਨਵਾਬ ਕਪੂਰ ਸਿੰਘ ਸਭ ਸੋ ਕਹੀ। ਇਹਨਾਂ ਵਿੱਚੋਂ ਸ਼੍ਰੋਮਣੀ ਜਥੇਦਾਰ ਨਵਾਬ ਕਪੂਰ ਸਿੰਘ ਜੀ ਸਨ। ਉਸ ਵੇਲੇ ਸਾਰਾ ਪੰਥ ਉਹਨਾਂ ਵੱਲ ਦੇਖਦਾ ਸੀ। ਉਹਨਾਂ ਤੋਂ ਬਜ਼ੁਰਗ ਸਿੰਘ ਵੀ ਬੈਠੇ ਸਨ, ਪਰ ਕਪੂਰ ਸਿੰਘ ਦਾ ਪ੍ਰਤਾਪ ਹੀ ਐਸਾ ਸੀ, ਸਾਰੇ ਉਹਦੀ ਗੱਲ ਸੁਣਦੇ ਸਨ, ਮੰਨਦੇ ਸਨ। ਸਾਰੇ ਪੰਥ ਵਿੱਚ ਖੜ ਕੇ ਨਵਾਬ ਕਪੂਰ ਸਿੰਘ ਬੇਨਤੀ ਕੀਤੀ। ਯਹੀ ਬਾਤ ਅਬ ਮੈਂ ਮਨ ਆਈ। ਕਹਿਣ ਲੱਗਾ, ਖਾਲਸਾ ਜੀ, ਮੇਰੇ ਮਨ ਵਿੱਚ ਇਹ ਬਾਤ ਆਉਂਦੀ ਹੈ, ਮੈਂ ਸਾਰੇ ਪੰਥ ਦੀ ਜੋ ਪਰਿਸਥਿਤੀ ਹੈ ਉਹ ਦੇਖ ਕੇ ਆਪਣਾ ਇੱਕ ਫੁਰਨਾ ਕੀਤਾ, ਜੇ ਤੁਹਾਨੂੰ ਸਾਰਿਆਂ ਨੂੰ ਮਨਜ਼ੂਰ ਹੋਵੇਗਾ ਤੇ ਉਹਨੂੰ ਆਪਾਂ ਪਾਸ ਕਰਾਂਗੇ। ਅੱਗੇ ਪੰਥ ਤੋਂ ਪਿੰਡ ਪਿੰਡ ਫਿਰ ਤੋ। ਖਾਲਸਾ ਜੀ, ਅੱਗੇ ਤਾਂ ਪੰਥ ਖਿੰਡਿਆ ਹੋਇਆ ਸੀਗਾ ਤੇ ਪਿੰਡਾਂ 'ਚ ਵਿਚਰਦੇ ਸੀਗੇ ਸਿੰਘਾਂ ਦੇ ਜਥੇ। ਪਿੱਛੇ ਵੀ ਆਪਾਂ ਕਥਾ ਸੁਣੀ ਹੈ, ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾਇਆ ਅਨੰਦਪੁਰ ਸਾਹਿਬ, ਤਾਂ 15-15 20-20 25-25 ਸਿੰਘਾਂ ਦੇ ਜਥੇ ਵਿਚਰਦੇ ਸੀਗੇ। ਅਤੇ ਇੱਕ ਪਿੰਡ 'ਚ ਜੇ 25-30 ਸਿੰਘ ਚਲੇ ਜਾਂਦੇ, ਚਲੋ ਪਿੰਡ ਵਾਲੇ ਸੇਵਾ ਕਰ ਦਿੰਦੇ, ਕੋਈ ਲੰਗਰ ਪ੍ਰਸ਼ਾਦਾ, ਕੋਈ ਦਾਣਾ ਘੋੜਿਆਂ ਦਾ, ਘਾਹ ਪੱਠਾ ਹਾਜ਼ਰ ਹੋ ਜਾਂਦਾ, ਅਗਲੇ ਪਿੰਡ ਚਲੇ ਜਾਂਦੇ। ਅੱਗੇ ਤਾਂ ਇੱਦਾਂ ਪਿੰਡਾਂ ਦੇ ਵਿੱਚ ਭੀੜ ਵਿਚਰ ਕੇ ਗੁਜ਼ਾਰਾ ਕਰ ਲੈਂਦਾ ਸੀ। ਆਪੋ ਆਪਣੀ ਗੁਜ਼ਰ ਹੈ ਕਰਤੋ। ਆਪਣੀ ਆਪਣੀ ਗੁਜ਼ਰ ਕਰ ਲੈਂਦੇ ਸੀ। ਥੋੜ੍ਹੇ ਥੋੜ੍ਹੇ ਸਨ ਜਥੇ, ਕੋਈ 25 ਸਿੰਘਾਂ ਦਾ, ਕੋਈ 50 ਸਿੰਘਾਂ ਦਾ, ਅਤੇ ਇੰਨਿਆਂ ਕੁ ਨੂੰ ਪਿੰਡ ਵਾਲੇ ਸਾਂਭ ਲੈਂਦੇ ਆ। ਤੇ ਹੁਣ ਖਾਲਸਾ ਹੋ ਗਿਆ ਹਜ਼ਾਰਾਂ ਦੀ ਗਿਣਤੀ ਵਿੱਚ। ਅਬ ਇੱਕ ਥਾਂ ਪੁੱਜਾ ਲੰਗਰ ਨਾਹੀ। ਹੁਣ ਇੰਨੀ ਫੌਜ ਖਾਲਸੇ ਦੀ ਹੋ ਗਈ, ਇੰਨੇ ਘੋੜੇ ਹੋ ਗਏ, ਵੀ ਇੱਕ ਥਾਂ 'ਤੇ ਇੰਨਾ ਲੰਗਰ ਪਕਾਉਣਾ, ਇੰਨਾ ਰਾਸ਼ਨ ਪਾਣੀ ਇਕੱਠਾ ਕਰਨਾ, ਉਹ ਬੜਾ ਔਖਾ ਹੈ। 70,000 ਗਿਣਤੀ ਦੱਸੀ ਹੈ ਉਸ ਵੇਲੇ ਖਾਲਸੇ ਦੀ ਇਤਿਹਾਸਕਾਰਾਂ ਨੇ। ਇੰਨੀ ਫੌਜ ਨੂੰ ਪ੍ਰਸ਼ਾਦਾ ਬਣਾ ਕੇ ਛਕਾਉਣਾ ਕੋਈ ਮਹਿਨੇ ਰੱਖਦਾ, ਐਡੀ ਫੌਜ ਦਾ ਕਿੱਥੋਂ ਬੰਦੋਬਸਤ ਕਰੀਏ। ਕੋ ਜੁਗਤ ਅਬ ਲਇਓ ਬਣਾਈ। ਹੁਣ ਇੰਨਾ ਕੋਈ ਖਾਲਸਾ ਜੀ ਤਰੀਕਾ ਬਣਾਈਏ, ਜੁਗਤੀ ਬਣਾਈਏ, ਜਿਹਦੇ ਨਾਲ ਆਪਣਾ ਸਾਰਿਆਂ ਦਾ ਵਧੀਆ ਪ੍ਰਬੰਧ ਚੱਲ ਸਕੇ। ਸਿੰਘਨ ਦਈਆ ਜਥੋ ਬਣਾਈ। ਆਪਾਂ ਸਿੰਘਾਂ ਦੇ ਜਥੇ ਬਣਾ ਦਈਏ, ਜਥੇਦਾਰਾਂ ਦੇ ਪ੍ਰਬੰਧ ਵਿੱਚ 10-10 5-5 ਹਜ਼ਾਰ 2-2 ਹਜ਼ਾਰ ਸਿੰਘਾਂ ਦੇ ਜਥੇ ਹੋ ਜਾਣਗੇ। ਆਪਣੇ ਆਪਣੇ ਜਥਿਆਂ ਨੂੰ ਸਿੰਘ ਸਾਂਭੀ ਫਿਰਨਗੇ, ਮੁਖੀ ਸਿੰਘ ਉਹਨਾਂ ਦੀ ਜ਼ਿੰਮੇਵਾਰੀ ਹੋਵੇਗੀ। ਆਪਣੇ ਆਪਣੇ ਅਧੀਨ ਜਿੰਨੇ ਘੋੜ ਸਵਾਰ ਹੋਣਗੇ ਉਹਨਾਂ ਦਾ ਉਹ ਖਰਚਾ ਪਾਣੀ ਜਥੇਦਾਰ ਦਿਆ ਕਰਨਗੇ। ਦੇ ਦੇ ਖਰਚ ਉਸ ਦਈਆ ਪਰਚਾਏ। ਔਰ ਜਥੇਦਾਰ ਨੂੰ ਖਰਚਾ ਸਾਂਝੇ ਖਜ਼ਾਨੇ 'ਚੋਂ ਮਿਲੇਗਾ, ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਅਤੇ ਸਰਕਾਰ ਵੱਲੋਂ ਜਗੀਰ ਆ ਰਹੀ ਹੈ। ਔਰ 12 ਪਿੰਡਾਂ ਦੀ ਜਿਹੜੀ ਜਗੀਰ ਆਈ ਹੈ, ਹੋਰ ਜਿਹੜਾ ਗੁਰੂ ਕਾ ਖਜ਼ਾਨਾ ਹੈ ਉਹਦੇ 'ਚੋਂ ਆਪਾਂ ਵੰਡ ਲਿਆ ਕਰਾਂਗੇ ਸਾਰੇ। ਅੱਗੇ ਜਥੇਦਾਰ ਆਪਣੇ ਆਪਣੇ ਸਿੰਘਾਂ ਸਿਪਾਹੀਆਂ ਨੂੰ ਵੰਡ ਦਿਆ ਕਰਨਗੇ। ਸਭੀ ਖਾਲਸਾ ਸੋ ਮੰਨ ਲਈ। ਇਹ ਗੱਲ ਜਿਹੜੀ ਸੀ ਨਾ ਨਵਾਬ ਕਪੂਰ ਸਿੰਘ ਦੀ, ਇਹ ਸਾਰੇ ਖਾਲਸੇ ਨੇ ਮੰਨ ਲਈ। ਸਿੰਘ ਕਹਿਣ ਲੱਗੇ ਵੀ ਸਿਆਣੀ ਗੱਲ ਹੈ, ਹੁਣ ਇੰਨਾ ਬੰਦੋਬਸਤ ਹੁੰਦਾ ਨਹੀਂ ਸੀ। 70,000 ਘੋੜੇ ਨੂੰ ਦਾਣਾ ਵੰਡਣਾ, 70,000 ਘੋੜੇ ਨੂੰ ਪੱਠੇ ਪਾਉਣੇ, 70,000 ਸਿੰਘਾਂ ਨੂੰ ਪ੍ਰਸ਼ਾਦਾ ਦੇਣਾ, ਕੱਪੜਾ ਦੇਣਾ, ਹੋਰ ਵੀ ਛੋਟੇ ਮੋਟੇ ਖਰਚੇ ਹੁੰਦੇ ਹੀ ਹੈ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਥਾਂ 'ਤੇ ਕਰਨੀਆਂ ਰੋਜ਼ ਬੜਾ ਔਖਾ ਸੀਗਾ। ਸਿੰਘਾਂ ਨੇ ਆਖਿਆ ਇੱਦਾਂ ਕਰੋ, ਵੰਡ ਵੰਡਈਆ ਕਰ ਲਓ ਥੋੜ੍ਹਾ ਜਿਹਾ। ਪਸੰਦ ਸਭਨ ਕੇ ਇਹ ਗੱਲ ਆਈ। ਇਹ ਸਾਰੇ ਪੰਥ ਨੂੰ ਗੱਲ ਪਸੰਦ ਆ ਗਈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ। ਸਾਰੇ ਸਿਆਣੇ ਸਿੰਘ ਜੋ ਬੈਠੇ ਸਨ ਸਾਰੇ ਸਹਿਮਤ ਹੋ ਗਏ। ਦੋਹਰਾ ਪੰਜ ਡੇਰਨ ਬਿਦ ਰਚ ਦਈ, ਪੰਜ ਨਿਸ਼ਾਨ ਬਣਾਏ। ਬਾਬੇ ਕਪੂਰ ਸਿੰਘ ਨੇ ਪੰਜ ਨਿਸ਼ਾਨ ਸਾਹਿਬ ਪ੍ਰਗਟ ਕੀਤੇ। ਜੋ ਪਹਿਲਾ ਨਿਸ਼ਾਨ ਸਾਹਿਬ ਹੈ ਉਹ ਸ੍ਰੀ ਹਜ਼ੂਰ ਸਾਹਿਬ ਤੋਂ ਦਸਮ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਨਗਾਰਾ ਦੇ ਇੱਕ ਨਿਸ਼ਾਨ ਬਖਸ਼ਿਸ਼ ਕੀਤਾ, ਜੋ ਅੱਜ ਬੁੱਢੇ ਦਲ ਦੇ ਵਿੱਚ ਸਾਧ ਸੰਗਤ ਜੀ ਮੌਜੂਦ ਹੈ। ਜਦੋਂ ਦਲ ਵਹੀਰ ਪੰਥ ਚੱਲਦਾ ਇੱਕ ਨਗਰ ਤੋਂ ਦੂਜੇ ਨਗਰ, ਉਹੀ ਨਿਸ਼ਾਨ ਸਾਹਿਬ ਜਾਂਦਾ। ਨਗਾਰਾ ਜੋ ਹੈ ਉਹ ਬਿਰਧ ਹੋ ਚੁੱਕਾ ਹੈ, ਇਸ ਕਰਕੇ ਉਹਦੀ ਥਾਂ ਉਹ ਨਗਾਰਾ ਜਿਹੜਾ ਪੁਰਾਣਾ ਹੈ ਉਹ ਦਮਦਮੇ ਸਾਹਿਬ ਖਜ਼ਾਨੇ ਵਿੱਚ ਹੈ, ਅਤੇ ਉਹਦੀ ਥਾਂ 'ਤੇ ਨਵਾਂ ਨਗਾਰਾ ਚੜ੍ਹਾਇਆ ਜਾਂਦਾ ਹੈ ਦਲ ਦੇ ਨਾਲ, ਕਿਉਂਕਿ ਨਗਾਰੇ ਦੀਆਂ ਜਿਹੜੀਆਂ ਰਿਵਟਾਂ ਹੁੰਦੀਆਂ ਨਾ ਉਹ ਪੁਰਾਣੀਆਂ ਹੋਣ ਕਰਕੇ ਉਹਦੇ ਵਿੱਚੋਂ ਛੇਕ ਹੋ ਗਏ ਸਨ, ਉਹ ਹੁਣ ਬਦਲ ਦਿੱਤਾ। ਪਰ ਨਿਸ਼ਾਨ ਸਾਹਿਬ ਉਹੀ ਹੈ ਜਿਹੜਾ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਦੇ ਕੇ ਤੋਰਿਆ ਸੀ ਬਾਬਾ ਵਿਨੋਦ ਸਿੰਘ ਸਾਹਿਬ ਜੀ ਅਤੇ ਪੰਜਾਂ ਪਿਆਰਿਆਂ ਨੂੰ। ਸੋ ਖਾਲਸਾ ਜੀ, ਹੁਣ ਉਸ ਨਿਸ਼ਾਨ ਸਾਹਿਬ ਤੋਂ ਅੱਗੇ ਪੰਜ ਨਿਸ਼ਾਨ ਸਾਹਿਬ ਬਾਬਾ ਜੀ ਹੋਰ ਪ੍ਰਗਟ ਕਰਨ ਲੱਗੇ ਬਾਬਾ ਕਪੂਰ ਸਿੰਘ ਜੀ। ਉਹਨਾਂ ਨੇ ਪੰਜ ਨਿਸ਼ਾਨ
ਤਿਆਰ ਕੀਤੇ। ਪੰਜਾਂ ਨਿਸ਼ਾਨ ਸਾਹਿਬਾਂ ਦੀ ਤਾਬਿਆ ਪੰਜ ਜਥੇ ਖਾਲਸੇ ਦੇ ਬਣ ਗਏ। ਪੰਜੋ ਝੰਡੇ ਤਾਉ ਗੱਡੇ ਸ੍ਰੀ ਅਕਾਲ ਬੁੰਗੇ ਤੇ ਲਿਆਏ। ਸ੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਪੰਜ ਨਿਸ਼ਾਨ ਦਿੱਤੇ ਗਏ। ਇੱਕ ਨਿਸ਼ਾਨ ਸ਼ਹੀਦਾਂ ਦੀ ਮਿਸਲ ਨੂੰ, ਜਿਵੇਂ ਹੁਣ ਅੱਗੇ ਜ਼ਿਕਰ ਆ ਹੀ ਜਾਣਾ ਵੀ ਕਿਹਨੂੰ ਕਿਹਨੂੰ ਦਿੱਤਾ। ਉਹ ਖਾਲਸਾ ਜੀ ਫਿਰ ਆਪਣੇ ਆਪਣੇ ਡੇਰਿਆਂ 'ਚ ਸਿੰਘਾਂ ਨੇ ਲਿਆ ਕੇ ਨਿਸ਼ਾਨ ਗੱਡ ਲਏ ਅਤੇ ਉਹਨਾਂ ਦੇ ਨਗਾਰੇ ਵੀ ਵੱਖਰੇ ਵੱਖਰੇ ਹੋ ਗਏ। ਉਹ ਇੱਕ ਜਥਾ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ ਹੋਏਗਾ। ਇਸ ਤਰ੍ਹਾਂ ਪੰਜ ਤਰਨੇ ਦਲ, 40 ਸਾਲ ਤੋਂ ਉੱਪਰ ਦੇ ਜਿਹੜੇ ਸੀ ਉਹਨਾਂ ਨੂੰ ਬੁੱਢਾ ਦਲ ਕਹਿੰਦੇ ਸੀਗੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਜਦੋਂ ਬੰਦ ਸਨ ਤਾਂ ਉੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਭੇਜਿਆ ਤਾਂ 40 ਦਿਨਾਂ ਵਾਸਤੇ ਸੀ ਜਹਾਂਗੀਰ ਨੇ, ਪਰ ਸਤਿਗੁਰਾਂ ਨੂੰ ਅੰਦਰ ਭੇਜ ਕੇ ਬਾਅਦ 'ਚ ਭੁੱਲ ਗਿਆ ਸੀਗਾ। ਅਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਮਾਤਾ ਗੰਗਾ ਜੀ ਬੇਨਤੀ ਕੀਤੀ, ਬਾਬਾ ਜੀ ਜਿਵੇਂ ਵੀ ਹੋਵੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਬਾਹਰ ਲੈ ਕੇ ਆਓ। ਦਾਬਿਸਤਾਨ ਮਜ਼ਾਹਬ ਦਾ ਲਿਖਾਰੀ ਲਿਖਦਾ ਹੈ, ਬੋਏ ਸਰਫਾਨੀ ਉਸ ਵੇਲੇ ਜਿਉਂਦਾ ਸੀ, ਉਹ ਫਾਰਸੀ ਦਾ ਕਿਤਾਬ ਉਹਨੇ ਲਿਖੀ ਹੈ, ਉਹ ਕਹਿੰਦਾ ਕਿ ਬੇਅੰਤ ਸਿੱਖ ਗੁਰੂ ਕੇ ਪਿਆਰੇ ਗਵਾਲੀਅਰ ਦੇ ਕਿਲ੍ਹੇ ਨੂੰ ਮੱਥਾ ਟੇਕ ਕੇ ਆ ਜਾਂਦੇ ਸੀਗੇ, ਬਾਹਰੋਂ ਹੀ ਨਮਸਕਾਰ ਕਰਕੇ ਆ ਜਾਂਦੇ ਸੀ। ਇੰਨੀ ਭਾਵਨਾ ਸੀ ਸਿੱਖਾਂ ਦੀ ਵੀ ਸਾਡਾ ਗੁਰੂ ਇੱਥੇ ਬੰਦ ਹੈ। ਤਾਂ ਬਾਬਾ ਬੁੱਢਾ ਜੀ ਨੇ ਹੁਕਮਨਾਮਾ ਜਾਰੀ ਕੀਤਾ ਵੀ ਸਿੰਘੋ, ਪੰਜਾਬ ਜਿੰਨੀ ਫੌਜ ਹੈ, ਜਿਹੜੇ ਕੋਲ ਕੋਈ ਵੀ ਸ਼ਸਤਰ ਹੈ ਉਹ ਲੈ ਕੇ ਆ ਜਾਓ। ਕਿਸੇ ਕੋਲ ਡਾਂਗ, ਕਿਸੇ ਕੋਲ ਸੋਟਾ, ਕਿਸੇ ਕੋਲ ਬੰਦੂਕ, ਕਿਸੇ ਕੋਲ ਤਲਵਾਰ, ਬਰਛਾ ਲੈ ਕੇ ਆ ਜਾਓ। ਜੇਕਰ ਬਾਦਸ਼ਾਹ ਗੁਰੂ ਸਾਹਿਬ ਨੂੰ ਕਿਲ੍ਹੇ ਤੋਂ ਬਾਹਰ ਨਹੀਂ ਕੱਢੇਗਾ, ਅਸੀਂ ਕਿਲ੍ਹਾ ਤੋੜ ਕੇ, ਗਵਾਲੀਅਰ ਦਾ ਕਿਲ੍ਹਾ ਤੋੜ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੈ ਆਵਾਂਗੇ। ਇੱਥੋਂ ਤੱਕ ਮਨਸੂਬਾ ਬਣ ਗਿਆ। ਕਹਿੰਦੇ 32,000 ਸਿੱਖ ਫੌਜ, ਬਾਬਾ ਬੁੱਢਾ ਸਾਹਿਬ ਦੀ ਜਥੇਦਾਰੀ ਗਵਾਲੀਅਰ ਪਹੁੰਚ ਗਈ। ਉਧਰੋਂ ਬਾਦਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਕਿਲ੍ਹੇ ਤੋਂ ਬਾਹਰ ਆਉਣ ਦੇ ਲਈ ਕਹਿ ਦਿੱਤਾ, ਪਰ ਕਹਿ ਦਿੱਤਾ ਵੀ ਜੇ ਮਹਾਰਾਜ ਤੁਸੀਂ ਬਾਹਰ, ਮਹਾਰਾਜ ਨੇ ਕਿਹਾ ਸੀ ਵੀ ਜਿਹੜੇ ਰਾਜੇ ਅੰਦਰ ਹਨ ਇਹਨਾਂ ਰਾਜਿਆਂ ਨੂੰ ਅਸੀਂ ਨਾਲ ਲੈ ਕੇ ਜਾਣਾ ਹੈ। ਬਾਦਸ਼ਾਹ ਨੇ ਕਿਹਾ ਜਿਹੜੇ ਰਾਜੇ ਤੁਹਾਡੇ ਚੋਲੇ ਦੀਆਂ ਕਲੀਆਂ ਫੜ ਕੇ ਆ ਸਕਦੇ ਉਹ ਲੈ ਆਓ। ਉਹਦਾ ਮਤਲਬ ਸੀ 2-4 ਰਾਜੇ ਬਾਹਰ ਕੱਢ ਲੈਣਗੇ। ਮਹਾਰਾਜ 52 ਕਲੀਆਂ ਦਾ ਚੋਲਾ ਮੇਰੀ ਪੀੜ੍ਹੀ ਦੇ ਮਾਲਕ 6ਵੇਂ ਪਾਤਸ਼ਾਹ ਜੀ ਪਾਇਆ ਅਤੇ 52 ਦੇ 52 ਰਾਜੇ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਕੱਢੇ। ਬੰਦੀ ਛੋੜ ਦਾਤਾ ਦਾ ਇਹ ਮਹਾਨ ਪਰਉਪਕਾਰ ਸਾਰੇ ਸੰਸਾਰ ਦੇ ਵਿੱਚ ਪ੍ਰਸਿੱਧ ਹੋਇਆ। ਸਤਿਗੁਰ ਬੰਦੀ ਛੋੜ ਹੈ, ਬੰਧਨ ਮੁਕਤ ਕਰੈ ਅਲੀਣਾ, ਬੰਧਨ ਮੁਕਤ ਕਰ ਦਿੱਤਾ 52 ਰਾਜਿਆਂ ਨੂੰ। ਜਦੋਂ ਬਾਹਰ ਆਏ ਤਾਂ 32,000 ਫੌਜ ਸਿੱਖਾਂ ਦੀ ਖੜ੍ਹੀ, ਬਾਬਾ ਬੁੱਢਾ ਜੀ ਖੜ੍ਹੇ ਹੋਏ। ਮਹਾਰਾਜ ਕਹਿੰਦੇ ਬਾਬਾ ਜੀ ਤੁਹਾਨੂੰ ਅਸੀਂ ਫੌਜ ਦੇ ਕੇ ਆਏ ਸੀ 2,250,000, ਇਹ ਤਾਂ ਬੜੀ ਫੌਜ ਹੋ ਗਈ। ਉਹ ਕਹਿੰਦੇ ਮਹਾਰਾਜ ਜੀ, ਸੱਚੇ ਪਾਤਸ਼ਾਹ ਗਰੀਬ ਨਵਾਜ ਜੀ, ਮਾਤਾ ਜੀ ਦਾ ਹੁਕਮ ਹੈ ਵੀ ਜੇ ਬਾਦਸ਼ਾਹ ਆਪਣੇ ਆਪ ਨਹੀਂ ਨਾ ਕਿਲ੍ਹੇ 'ਚੋਂ ਆਪ ਨੂੰ ਬਾਹਰ ਕੱਢੇਗਾ ਤਾਂ ਕਿਲ੍ਹਾ ਤੋੜ ਦਿਓ। ਅਸੀਂ ਤਾਂ ਜੰਗ ਨੂੰ ਆਏ ਹਾਂ, ਤਿਆਰੀ ਕਰਕੇ ਕਿਲ੍ਹਾ ਤੋੜ ਦੇਣਾ। ਜੇ ਤੁਸੀਂ ਹੁਣ ਨਾ ਬਾਹਰ ਆਉਂਦੇ ਤਾਂ ਅਸੀਂ ਅੱਜ ਹੀ ਸਮਝੋ ਕਿਲ੍ਹਾ ਫਤਿਹ ਕਰ ਲੈਣਾ ਸੀਗਾ। ਅਤੇ ਮਹਾਰਾਜ ਬੜੇ ਖੁਸ਼ ਹੋਏ, ਕਹਿਣ ਲੱਗੇ ਬਾਬਾ ਜੀ ਤੁਹਾਡੇ ਨਾਂ 'ਤੇ ਬੁੱਢਾ ਦਲ ਚੱਲੇਗਾ। ਉਹ ਬਚਨ 100 ਸਾਲ ਬਾਅਦ ਪੂਰਾ ਹੋਇਆ, ਅੱਜ ਬਚਨ ਪੂਰਾ ਹੋ ਰਿਹਾ ਜਦੋਂ ਕਪੂਰ ਸਿੰਘ ਹੋਰੀ 40 ਸਾਲ ਤੋਂ ਉੱਪਰ ਦੇ ਸਿੰਘਾਂ ਦਾ ਨਾਮ ਬੁੱਢਾ ਦਲ ਰੱਖ ਰਹੇ ਹੈ, 40 ਸਾਲ ਤੋਂ ਥੱਲੇ ਦਾ ਨਾਮ ਤਰਨਾ। ਤਰਨਾ ਕਹਿੰਦੇ ਜਵਾਨ ਨੂੰ, ਗੱਭਰੂ ਨੂੰ, ਤਰੁਣ ਹਿੰਦੀ ਦਾ ਸੰਸਕ੍ਰਿਤ ਦਾ ਸ਼ਬਦ ਹੈ ਤਰੁਣ, ਤਰੁਣ ਮੈਨੇ ਜਵਾਨ, ਤਰਨਾ ਦਲ ਬਣਾਇਆ। ਉਹਦੇ ਵਿੱਚ 5 ਜਥੇ ਬਣਾਏ ਹਨ। ਚਾਉ ਪਈ ਪ੍ਰਥਮ ਸ਼ਹੀਦਨ ਔ ਨਿਹੰਗਨ ਫੜਾਇਓ। ਪਹਿਲਾ ਨਿਸ਼ਾਨ ਸਾਹਿਬ ਜਿਹੜਾ ਦਿੱਤਾ ਹੈ ਉਹ ਨਿਹੰਗ ਸਿੰਘਾਂ ਨੂੰ ਦਿੱਤਾ ਹੈ, ਬਾਬਾ ਕਪੂਰ ਸਿੰਘ ਜੀ ਨੇ, ਜਿਨ੍ਹਾਂ ਨੂੰ ਸ਼ਹੀਦਾਂ ਦੀ ਮਿਸਲ ਵੀ ਕਹਿੰਦੇ ਆ ਤੇ ਨਿਹੰਗਾਂ ਦੀ ਮਿਸਲ ਵੀ ਕਹਿੰਦੇ ਆ। ਦੀਪ ਸਿੰਘ, ਸਿੰਘ ਕਰਮ ਸੋ ਗਾਇਓ। ਇਹਦੇ ਜਥੇਦਾਰ ਬਾਬਾ ਦੀਪ ਸਿੰਘ ਜੀ, ਪਹੂ ਪਿੰਡ ਵਾਲੇ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਸ਼ਹੀਦਾਂ ਦੀ ਮਿਸਲ ਦਾ ਮੋਢੀ ਮੰਨਿਆ ਜਾਂਦਾ ਹੈ। ਸ਼ਹੀਦ ਤਾਂ ਬਾਬਾ ਜੀ ਬਹੁਤ ਬਾਅਦ 'ਚ ਹੋਏ ਨੇ, ਪਰ ਇਹਨਾਂ ਦੇ ਨਾਮ ਨਾਲ ਸ਼ਹੀਦ ਸ਼ਬਦ ਪਹਿਲਾਂ ਹੀ ਜੁੜ ਚੁੱਕਾ ਸੀ। ਇਹ ਵੀ ਦੇਖੋ ਖੇਡ ਅਕਾਲ ਪੁਰਖ ਦੀ, ਵੀ ਇਹਨਾਂ ਨੂੰ ਸ਼ਹੀਦੀ ਮਿਲੀ ਤਾਂ ਬਹੁਤ ਵੱਡੀ ਉਮਰ 'ਚ ਹੈ। ਜਦੋਂ ਜਹਾਨ ਖਾਂ ਨੇ ਬੇਅਦਬੀ ਕੀਤੀ ਦਰਬਾਰ ਸਾਹਿਬ ਦੀ, ਉਦੋਂ ਸੀਸ ਤਲੀ 'ਤੇ ਧਰ ਕੇ ਦਰਬਾਰ ਸਾਹਿਬ ਪਹੁੰਚੇ, ਪਰ ਬਾਬਾ ਜੀ ਗੁਰਬਖਸ਼ ਸਿੰਘ, ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਪਹਿਲਾਂ ਹੀ ਸ਼ਹੀਦਾਂ ਦੀ ਮਿਸਲ ਦਾ ਜਥੇਦਾਰ ਮੰਨਿਆ ਗਿਆ। ਸੋ ਪਹਿਲਾ ਜਥਾ ਸ਼ਹੀਦਾਂ ਦਾ ਨਿਹੰਗਾਂ ਸਿੰਘਾਂ ਦਾ ਸੀਗਾ, ਜਿਹਦੇ ਮੁਖੀ ਬਾਬਾ ਦੀਪ ਸਿੰਘ ਜੀ ਹੋਏ। ਦੂਏ ਕਰਮ ਧਰਮ ਸਿੰਘ ਅੰਮ੍ਰਿਤ ਸਰੀਏ। ਦੀਪ ਸਿੰਘ ਦੇ ਨਾਲ ਇੱਕ ਦੂਸਰਾ ਸਿੰਘ ਸੀ ਕਰਮ ਸਿੰਘ ਸ਼ਹੀਦ। ਤੁਸੀਂ ਕਦੀ ਅਕਾਲ ਤਖ਼ਤ ਸਾਹਿਬ 'ਤੇ ਸ਼ਾਮ ਨੂੰ ਜਾਓ ਨਾ, ਉੱਥੇ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ ਹੈ।
ਬਾਬਾ ਦੀਪ ਸਿੰਘ ਦੇ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਅਤੇ ਨਾਲ ਕਰਮ ਸਿੰਘ ਸ਼ਹੀਦ ਦੇ ਵੀ ਦਰਸ਼ਨ ਕਰਾਏ ਜਾਂਦੇ ਸ਼ਸਤਰਾਂ ਦੇ। ਕਰਮ ਸਿੰਘ ਦੇ ਗਾਤਰੇ ਦਾ ਪਿਸਤੌਲ ਵੀ ਦਿਖਾਇਆ ਜਾਂਦਾ, ਉਹ ਸ੍ਰੀ ਅਕਾਲ ਤਖਤ ਸਾਹਿਬ 'ਤੇ ਮੌਜੂਦ ਹੈ। ਸੋ ਭਾਈ ਕਰਮ ਸਿੰਘ ਅਤੇ ਬਾਬਾ ਦੀਪ ਸਿੰਘ ਸ਼ਹੀਦਾਂ ਦੀ ਮਿਸਲ ਵਾਲੇ। ਦੂਸਰਾ ਜਥਾ ਸੀਗਾ ਕਰਮ ਸਿੰਘ ਅਤੇ ਧਰਮ ਸਿੰਘ, ਇਹ ਅੰਮ੍ਰਿਤਸਰੀਏ, ਅੰਮ੍ਰਿਤਸਰ ਦੇ ਸੀਗੇ ਕਰਮ ਸਿੰਘ ਅਤੇ ਧਰਮ ਸਿੰਘ। ਹਾਂਜੀ, ਦਇਓ ਉਨੈ ਥੋ ਜਾਤ ਖੱਤਰੀਏ, ਇਹ ਅੰਮ੍ਰਿਤਸਰ ਦੇ ਖੱਤਰੀ ਸਨ, ਖੱਤਰੀ ਬਰਾਦਰੀ ਵਿੱਚੋਂ ਸਿੰਘ ਸਜੇ ਸਨ। ਭਾਈ ਕਰਮ ਸਿੰਘ ਜੀ, ਧਰਮ ਸਿੰਘ ਜੀ, ਇਹ ਦੂਸਰਾ ਕਰਮ ਸਿੰਘ ਹੈ। ਕਰਮ ਸਿੰਘ ਸ਼ਹੀਦਾਂ ਦੀ ਮਿਸਲ 'ਚੋਂ ਵੱਖਰਾ ਹੈ, ਜਿਹੜਾ ਅੰਮ੍ਰਿਤਸਰੀਆਂ ਦੀ ਮਿਸਲ ਦਾ ਮੁਖੀ ਬਣਿਆ ਹੈ ਉਹ ਕਰਮ ਸਿੰਘ ਵੱਖਰਾ ਹੈ। ਇਹ ਕਰਮ ਸਿੰਘ ਧਰਮ ਸਿੰਘ ਖੱਤਰੀ ਬਰਾਦਰੀ ਵਿੱਚੋਂ ਦੂਸਰੇ ਜਥੇ ਦੇ ਮੋਹਰੀ ਬਣੇ ਹਨ। ਤੀਜੋ ਚੱਕਿਓ ਬਾਬਨ ਬੱਡ ਅੰਸੀ, ਤੀਜਾ ਨਿਸ਼ਾਨ ਸਾਹਿਬ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਦੀ ਔਲਾਦ ਜਿਹੜੇ ਸਾਹਿਬਜ਼ਾਦੇ ਸੀਗੇ ਬਾਬੇ, ਉਹਨਾਂ ਨੂੰ ਮਿਲਿਆ ਹੈ। ਤੇਹਨ ਭੱਲੇ ਥੇ ਆਦ ਗੁਰ ਅੰਸੀ, ਇਹ ਗੁਰੂ ਦੀ ਅੰਸ ਬੰਸ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਦਾ ਪਰਿਵਾਰ ਸੀਗਾ। ਤੀਸਰਾ ਨਿਸ਼ਾਨ ਸਾਹਿਬ ਤਰਨੇ ਦਲ ਦਾ ਉਹਨਾਂ ਨੂੰ ਦਿੱਤਾ ਹੈ। ਚੌਥੋ ਸਿੰਘ ਦਸਾਉਂਦਾ ਨਾਮ, ਚੌਥਾ ਜਿਹੜਾ ਸਾਧ ਸਿੰਘ ਜੀ ਨਿਸ਼ਾਨ ਸੀ, ਦਸਾਉਂਦਾ ਸਿੰਘ ਗਿੱਲ ਹੋਇਆ ਬੁੱਢੇ ਕੋਟ ਦਾ, ਇਹ ਬੜਾ ਮਹਾਬਲੀ ਹੋਇਆ ਜਿਹਦੇ ਵਿੱਚੋਂ ਬਾਅਦ 'ਚ ਨਿਸ਼ਾਨਾਂ ਵਾਲੀ ਮਿਸਲ ਨਿਕਲੀ ਹੈ। ਦਸਾਉਂਦਾ ਸਿੰਘ ਗਿੱਲ ਦਾ ਸਾਡੇ ਅੰਬਾਲੇ ਗੁਰਦੁਆਰੇ ਮੰਜੀ ਸਾਹਿਬ ਦੇ ਲਾਗੇ ਹੀ ਸਮਾਧਾ ਬਣਿਆ ਹੋਇਆ, ਉਹਦੀ ਉਹ ਮਿਸਲ ਅੰਬਾਲੇ 'ਤੇ ਰਾਜ ਕਰਦੀ ਰਹੀ ਹੈ। ਸੋ ਇਹ ਜਿਹੜਾ ਦਸਾਉਂਦਾ ਸਿੰਘ ਸੀ, ਚੌਥਾ ਨਿਸ਼ਾਨ ਇਹਨੂੰ ਮਿਲਿਆ ਹੈ। ਗਿੱਲ ਜੱਟ ਕੋਟ ਬੁੱਢਾ ਥੋ ਧਾਮ, ਇਹ ਬੁੱਢੇ ਕੋਟ ਦਾ ਰਹਿਣ ਵਾਲਾ ਗਿੱਲ ਸੀਗਾ, ਜਾਤ ਇਹਦੀ ਗਿੱਲ ਸੀ, ਜੋ ਜੱਟ ਜ਼ਿਮੀਂਦਾਰਾਂ ਵਿੱਚੋਂ। ਪੰਜਵੋ ਰੰਗਰੇਟੋ ਬੀਰ ਸਿੰਘ ਨਾਏ, ਪੰਜਵਾਂ ਜਿਹੜਾ ਨਿਸ਼ਾਨ ਮਿਲਿਆ ਬੀਰ ਸਿੰਘ ਰੰਗਰੇਟੇ ਨੂੰ ਮਿਲਿਆ। ਬੀਰ ਸਿੰਘ ਰੰਗਰੇਟੇ ਗੁਰੂ ਕੇ ਬੇਟੇ ਜੋ ਮਹਾਰਾਜ ਭਾਈ ਜੈਤੇ ਨੂੰ ਕਿਹਾ ਸੀ, ਜਿਨ੍ਹਾਂ ਨੂੰ ਆਮ ਲੋਕ ਨੀਵਾਂ ਸਮਝਦੇ ਸੀ, ਦਸਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਕਹਿ ਕੇ, ਭਾਈ ਕਹਿ ਕੇ ਸਨਮਾਨ ਦਿੱਤਾ ਸੀਗਾ, ਉਹ ਰੰਗਰੇਟੇ ਗੁਰੂ ਕੇ ਬੇਟੇ ਸਨ। ਮਹਾਰਾਜ ਸੱਚੇ ਪਾਤਸ਼ਾਹ ਦੇ ਪੰਥ ਵਿੱਚ ਅੱਗੇ ਹੋ ਕੇ ਜੰਗ ਲੜਿਆ ਕਰਦੇ ਸੀਗੇ। ਬੀਰ ਸਿੰਘ ਧੀਰ ਸਿੰਘ ਨੇ ਕਹਿੰਦੇ ਦਮਦਮੇ ਸਾਹਿਬ ਪ੍ਰੀਖਿਆ ਵੀ ਪਾਸ ਕੀਤੀ ਸੀ। ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਨੇ ਆਖਿਆ ਨਾ ਡੱਲੇ ਕੋਲ ਜਾ ਕੇ ਸਤਿਗੁਰੂ ਠਹਿਰੇ, ਤਾਂ ਡੱਲਾ ਕਹਿੰਦਾ ਮਹਾਰਾਜ ਚਮਕੌਰ ਦੇ ਜੰਗ 'ਚ ਮੈਨੂੰ ਕਿਉਂ ਨਹੀਂ ਯਾਦ ਕੀਤਾ, ਮੈਨੂੰ ਬੁਲਾ ਲੈਂਦੇ, ਮੈਂ ਫੌਜਾਂ ਲੈ ਕੇ ਆਉਂਦਾ ਅਤੇ ਮਹਾਰਾਜ ਤੁਰਕਾਂ ਦੀਆਂ ਫੌਜਾਂ ਨੂੰ ਭਾਜੜਾਂ ਪਾ ਦਿੰਦਾ। ਉਹਦੇ ਕੋਲ 300-400 ਚੰਗੇ ਗੱਭਰੂ ਜਵਾਨ ਸੀਗੇ ਡੱਲੇ ਦੇ ਕੋਲ, ਅਤੇ ਉਹਨੂੰ ਮਾਣ ਸੀਗਾ ਅਤੇ ਗੱਪਾਂ ਮਾਰਨ ਲੱਗ ਪਿਆ, ਕਹਿੰਦਾ ਮੇਰੀ ਫੌਜ ਨੂੰ ਬੁਲਾਉਣਾ ਸੀਗਾ। ਦਸਵੇਂ ਪਾਤਸ਼ਾਹ ਕਹਿੰਦੇ ਕੋਈ ਨਹੀਂ, ਸਮਾਂ ਲੰਘ ਗਿਆ, ਜਿਹੜਾ ਚੰਗਾ ਹੀ ਲੰਘਿਆ। ਕਹਿੰਦੇ ਨਹੀਂ, ਫਿਰ ਵੀ ਮਹਾਰਾਜ ਮੈਨੂੰ ਜ਼ਰੂਰ ਬੁਲਾਉਣਾ ਸੀਗਾ। ਫਿਰ ਦੇਖਦੇ ਸਾਹਿਬਜ਼ਾਦੇ ਸ਼ਹੀਦ ਹੀ ਨਹੀਂ ਸੀ ਹੋ ਸਕਦੇ, ਕਹਿੰਦਾ ਜੇ ਮੈਂ ਪਹੁੰਚ ਜਾਂਦਾ ਤਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਕਲਗੀਧਰ ਪਿਤਾ ਜੀ ਜਾਣੀ ਜਾਣ ਉਹਦੇ ਹੰਕਾਰ ਨੂੰ ਜਾਣਗੇ। ਇਤਨੇ ਨੂੰ ਲਾਹੌਰ ਤੋਂ ਇੱਕ ਸਿੱਖ ਨੇ ਆ ਕੇ ਬੰਦੂਕ ਭੇਟਾ ਕੀਤੀ। ਮਹਾਰਾਜ ਕਹਿੰਦੇ ਡੱਲਿਆ ਬੰਦੂਕ ਬੜੀ ਸੋਹਣੀ ਲੱਗਦੀ ਹੈ, ਦੇਖੀਏ ਬੰਦਾ ਮਾਰਦੀ ਹੈ ਕਿ ਐਵੇਂ ਹੀ ਹੈ। ਕਹਿੰਦਾ ਜੀ ਬੰਦੇ ਨੂੰ ਛੱਡੇਗੀ ਬੰਦੂਕ ਹੈ? ਮਹਾਰਾਜ ਕਹਿੰਦੇ ਨਹੀਂ, ਸ਼ਸਤਰ ਪਰਖ ਕੇ ਵਰਤਣਾ ਚਾਹੀਦਾ, ਮੌਕੇ 'ਤੇ ਧੋਖਾ ਨਾ ਦੇ ਜਾਵੇ ਕਿਤੇ। ਲਿਆ ਇੱਕ ਬੰਦਾ ਵੇਖੀਏ ਤਾਂ ਸਹੀ, ਤੇਰਾ ਇੱਕ ਜਵਾਨ ਕੱਢ ਖਾ ਬੰਦੂਕ ਚਲਾ ਕੇ ਵੇਖੀਏ। ਦਸਵੇਂ ਪਾਤਸ਼ਾਹ ਜਦੋਂ ਬੰਦੂਕ ਸਿੱਧੀ ਕੀਤੀ ਤਾਂ ਡੱਲੇ ਦੇ ਬੰਦੇ ਸਾਰੇ ਸਿਰ ਨੀਵੇਂ ਕਰ ਗਏ। ਉਹ ਕਹਿੰਦੇ ਲੜਾਈ 'ਚ ਮਰ ਜਾਣਾ ਹੋਰ ਗੱਲ ਹੈ, ਬਿਨਾਂ ਆਈ ਮੌਤ ਬੰਦੂਕ ਦੇ ਸਾਹਮਣੇ ਕੌਣ ਖਲੋਵੇ? ਮਹਾਰਾਜ ਕਹਿੰਦੇ ਡੱਲਿਆ ਚੱਲ, ਇਹ ਤਾਂ ਵਿਚਾਰੇ ਤਨਖਾਹਦਾਰ ਤੇਰੇ ਨੌਕਰ ਨੇ, ਤੂੰ ਤਾਂ ਸਾਡਾ ਜਰਨੈਲ ਹੈ, ਤੂੰ ਤਾਂ ਆ ਜਾ ਸਾਹਮਣੇ। ਉਹ ਵੀ ਮੂੰਹ ਸਿਰ ਨੀਵਾਂ ਕਰ ਗਿਆ। ਕਹਿੰਦਾ ਮਹਾਰਾਜ ਕਿਸੇ ਝੋਟੇ 'ਤੇ ਨਾ ਪਰਖ ਲਈਏ ਜਾਂ ਕਿਸੇ ਬੱਕਰੇ ਬੁੱਕਰੇ 'ਤੇ ਗੋਲੀ ਚਲਾ ਕੇ। ਮਹਾਰਾਜ ਕਹਿੰਦੇ ਵੇਖਣਾ ਤਾਂ ਬੰਦਾ ਮਾਰ ਕੇ ਆ, ਝੋਟੇ ਥੋੜ੍ਹਾ ਮਾਰਨੇ ਆਪਾਂ, ਬੰਦਾ ਵੇਖਣਾ ਮਰਦਾ ਕਿ ਨਹੀਂ, ਅੱਗੇ ਖੜਾ ਹੋ। ਸਿਰ ਨੀਵਾਂ ਕਰ ਗਿਆ। ਫਿਰ ਪਾਤਸ਼ਾਹ ਕਹਿੰਦੇ ਇਸ਼ਾਰਾ ਕੀਤਾ, ਜਾਓ ਬਾਹਰ, ਸਾਡਾ ਸਿੰਘ ਖਾਲਸੇ ਬੈਠੇ, ਉਹਨਾਂ ਬੁਲਾਓ। ਇਹ ਵੀਰ ਸਿੰਘ ਧੀਰ ਸਿੰਘ ਰੰਗਰੇਟੇ ਦੋਵੇਂ ਕਹਿੰਦੇ ਨੇ ਭਰਾ ਸੀ ਵੱਡੇ ਛੋਟੇ, ਅੱਧਾ ਕੁ ਦੁਮਾਲਾ ਸਿਰ 'ਤੇ ਸਜਿਆ ਸੀ, ਅੱਧਾ ਕੁ ਸਜਾ ਰਹੇ ਸੀ, ਅਤੇ ਆਵਾਜ਼ ਆਈ ਵੀ ਸਿੰਘੋ ਤੁਹਾਨੂੰ ਮਹਾਰਾਜ ਬੁਲਾਉਂਦੇ, ਗੋਲੀ ਮਾਰ ਕੇ ਦੇਖਣੀ ਹੈ। ਉਹ ਦੋਵੇਂ ਦੌੜ ਪਏ, ਭੱਜ ਪਏ। ਉਹ ਕਹੇ ਤੂੰ ਪਰਾਂ ਹਟ, ਉਹ ਕਹੇ ਤੂੰ ਪਰਾਂ ਹਟ, ਆਪਸ ਲੜ ਪਏ। ਮਹਾਰਾਜ ਕਹਿੰਦੇ ਲੜਦੇ ਕਿਉਂ? ਕਹਿੰਦੇ ਜੀ ਇਹ ਵੱਡਾ ਭਾਈ ਕਹਿੰਦਾ ਮੈਂ ਬੰਦੂਕ ਦੀ ਨਿਸ਼ਾਨਾ ਬਣਨਾ, ਛੋਟਾ ਕਹਿੰਦਾ ਮੈਂ ਬਣਨਾ ਆਪਸ 'ਚ। ਉਹ ਕਹਿੰਦਾ ਮੈਂ ਪਹਿਲਾਂ ਆਵਾਜ਼ ਸੁਣੀ ਸੀ, ਮੇਰੀ ਵਾਰੀ ਹੈ। ਦੂਜਾ ਕਹਿੰਦਾ ਨਹੀਂ ਤੂੰ ਘਰ ਸਾਂਭਣਾ ਵੱਡਾ, ਮੈਨੂੰ ਸ਼ਹੀਦ ਹੋ ਜਾਣ ਦੇ ਗੁਰੂ ਦੇ ਹੱਥੋਂ। ਮਹਾਰਾਜ ਕਹਿੰਦੇ ਦੋਵੇਂ ਹੀ ਮਾਰ ਦਿੰਦੇ, ਖਲੋ ਜਾਓ। ਉਹ ਦੋਵੇਂ ਖਲੋ ਗਏ। ਮਹਾਰਾਜ ਨੇ ਸਿੱਧੇ ਕੀਤੀ ਬੰਦੂਕ, ਛਾਤੀ ਤਾਣ ਕੇ ਬੜੇ ਖੁਸ਼ੀ ਨਾਲ
ਵੀ ਮਹਾਰਾਜ ਦਸਵੇਂ ਪਾਤਸ਼ਾਹ ਦੇ ਹੱਥੋਂ ਸਾਡੀ ਮੁਕਤੀ ਹੋਣ ਲੱਗੀ ਹੈ। ਅਤੇ ਖਲੋਤੇ ਤੇ ਮਹਾਰਾਜ ਬੰਦੂਕਤਾ ਨੂੰ ਕਰਕੇ ਘੋੜਾ ਦੱਬ ਦਿੱਤਾ, ਸਿਰ ਤੋਂ ਗੋਲੀ ਕੱਢ ਦਿੱਤੀ, ਡੱਲਾ ਮੂੰਹ ਚੁੰਗਲਾਂ ਪਾ ਕੇ ਹੈਰਾਨ। ਮਹਾਰਾਜ ਕਹਿੰਦੇ, ਡੱਲਿਆ ਚਮਕੌਰ ਤੇ ਜੰਗ 'ਚ ਤੇਰੇ ਵਰਗੇ ਨਹੀਂ ਇਹੋ ਜਿਹੇ ਕੰਮ ਆਏ ਹੈ, ਉੱਥੇ ਤੇਰੇ ਵਰਗਿਆਂ ਦੀ ਵੱਸ ਦੀ ਗੱਲ ਨਹੀਂ ਸੀ ਜਿੱਥੇ 10 ਲੱਖ ਵੈਰੀ ਚੜ੍ਹ ਕੇ ਆਇਆ ਹੋਇਆ ਸੀ। ਸੋ ਖਾਲਸਾ ਜੀ, ਦਸਵੇਂ ਪਾਤਸ਼ਾਹ ਮਹਾਰਾਜ ਤੋਂ ਜਿਨ੍ਹਾਂ ਨੇ ਬਖਸ਼ਿਸ਼ ਲਈ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ, ਇਹਨਾਂ ਨੂੰ ਚੌਥਾ ਨਿਸ਼ਾਨ ਸਾਹਿਬ ਪੰਥ ਵੱਲੋਂ ਮਿਲਿਆ ਹੈ। ਹੁਤੋ 1300 ਘੋੜੇ ਵਾਏ, ਇਹ ਵੀ ਕਹਿੰਦੇ ਜਿਹੜੇ 1300 ਘੋੜੇ ਇਹਨਾਂ ਦੇ ਵੀ ਸਨ ਉਦੋਂ ਮਜ਼੍ਹਬੀ ਸਿੰਘਾਂ ਦੇ, 1300 ਘੋੜੇ ਉਸ ਜ਼ਮਾਨੇ 'ਚ ਵੀ ਰੱਖਣੇ, ਇਹ ਕੋਈ ਗੁਰੂ ਦੀ ਕਿਰਪਾ ਹੀ ਸੀ ਜਿਨ੍ਹਾਂ ਨੂੰ ਕਹਿੰਦੇ ਵੀ ਘਾਹ ਖੁਰਚਦਿਆਂ ਗਰੀਬੀ 'ਚ ਦਿਹਾੜੀ ਕਰਦਿਆਂ ਸਦੀਆਂ ਬੀਤ ਗਈਆਂ, ਦਸਵੇਂ ਪਾਤਸ਼ਾਹ ਕਹਿੰਦੇ ਮੈਂ ਸਰਦਾਰੀਆਂ ਦੇ ਦਿਆਂਗਾ। ਇਨ ਗਰੀਬ ਸਿੱਖਣ ਕੋ ਦਹਿਓ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। 1300 ਘੋੜੇ ਵੀਰ ਸਿੰਘ ਧੀਰ ਸਿੰਘ ਦੇ ਕੋਲ ਘੋੜ ਸਵਾਰ, ਇੰਨੇ ਸਿੰਘ ਮਜ਼੍ਹਬੀ ਸਿੰਘ ਸਨ। ਐਸੇ ਲਈ ਜੁਗਤ ਬਣਾਏ, ਇਸ ਤਰ੍ਹਾਂ ਬਾਬਾ ਕਪੂਰ ਸਿੰਘ ਜੀ ਨੇ 5 ਨਿਸ਼ਾਨ ਸਾਹਿਬ, ਇੱਕ ਸ਼ਹੀਦਾਂ ਦੀ ਮਿਸਲ ਨੂੰ ਬਾਬਾ ਦੀਪ ਸਿੰਘ ਹੋਰਾਂ ਨੂੰ, ਇੱਕ ਕਰਮ ਸਿੰਘ ਧਰਮ ਅੰਮ੍ਰਿਤਸਰੀ ਖੱਤਰੀਆਂ ਨੂੰ, ਇੱਕ ਖੰਡੂਰ ਸਾਹਿਬ ਅਤੇ ਗੋਇੰਦਵਾਲ ਦੇ ਬਾਵਿਆਂ ਨੂੰ, ਇੱਕ ਨਿਸ਼ਾਨ ਸਾਹਿਬ ਦਸੌਂਦਾ ਸਿੰਘ ਨੂੰ ਅਤੇ ਇੱਕ ਨਿਸ਼ਾਨ ਸਾਹਿਬ ਮਜ਼੍ਹਬੀ ਸਿੰਘਾਂ ਨੂੰ ਦੇ ਕੇ 5 ਨਿਸ਼ਾਨ ਸਾਹਿਬ 5 ਤਰਨੇ ਦਲ ਕਾਇਮ ਕਰ ਦਿੱਤੇ। ਜੋ ਸੁਣੀ ਰਤਨ ਸਿੰਘ ਸੋ ਦਈ ਗਾਏ, ਰਤਨ ਸਿੰਘ ਜੀ ਕਹਿੰਦੇ ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਹੈ ਗੱਲ ਵੀ ਉਦੋਂ ਸ੍ਰੀ ਅਕਾਲ ਤਖ਼ਤ ਏਦਾਂ ਪੰਥ ਦੀ ਨਿਸ਼ਾਨਾਂ ਦੀ ਵੰਡ ਹੋਈ ਸੀ, ਉਹ ਮੈਂ ਲਿਖ ਰਿਹਾ ਹਾਂ। ਦੋਹਰਾ ਜੇ ਕੋ ਪੁੱਛੈ ਪ੍ਰਸ਼ਨ ਜਹੈ, ਨਵਾਬ ਕਪੂਰ ਸਿੰਘ ਕੀ ਜਾਤ। ਹੁਣ ਜੇ ਕੋਈ ਸਵਾਲ ਕਰੇ, ਪ੍ਰਸ਼ਨ ਪੁੱਛੇ ਵੀ ਨਵਾਬ ਕਪੂਰ ਸਿੰਘ ਕੌਣ ਸੀਗਾ, ਕਿਹੜੀ ਜਾਤ ਵਿੱਚੋਂ ਸੀਗਾ, ਕੌਣ ਪਿੰਡ ਔ ਗੋਤ ਕੋਏ, ਸੋਈ ਸੁਣੀ ਅਬ ਬਾਤ। ਇਹਦੀ ਜਾਤ ਕੀ ਸੀ, ਇਹਦਾ ਪਿੰਡ ਕੀ ਸੀਗਾ, ਤੇ ਕਿਹੜੀ ਬਰਾਦਰੀ 'ਚ ਕਿੱਥੇ ਪੈਦਾ ਹੋਇਆ ਸੀ ਇਹ ਸਿੰਘ। ਚਾਉ ਪਈ ਫਰਜੁੱਲੇ ਖਾਂ ਥੋ ਮੁਗਲ ਹੈ ਨਾਮ। ਸੁਣੋ, ਇੱਕ ਮੁਗਲ ਦਾ ਨਾਮ ਸੀ ਫਰਜੁੱਲਾ ਖਾਨ, ਮੁਸਲਮਾਨ ਜਰਨੈਲ ਹੋਇਆ ਫਰਜੁੱਲਾ ਖਾਨ। ਉਹਨੇ ਬਸਾਇਓ ਫਰਜੁੱਲੇ ਗ੍ਰਾਮ, ਉਹਨੇ ਫਰਜੁੱਲਾ ਨਾਮ ਦਾ ਪਿੰਡ ਬਣਾਇਆ ਜਿਹਨੂੰ ਫੈਜ਼ਲਾਪੁਰ ਵੀ, ਬਾਅਦ ਵਿੱਚ ਉਹਦਾ ਨਾਮ ਫੈਜ਼ਲਾਪੁਰ ਬਣਿਆ, ਫਰਜੁੱਲਾਪੁਰ ਤੋਂ ਫੈਜ਼ਲਾਪੁਰ ਜਿਹੜਾ ਸੌਖਾ ਕਹਿ ਦਿੰਦੇ ਆ, ਫਰਜੁੱਲਾਪੁਰ ਪਿੰਡ ਫਰਜੁੱਲੇ ਖਾਂ ਨੇ ਵਸਾਇਆ ਸੀਗਾ। ਅੱਜ ਕੱਲ੍ਹ ਉਹ ਪਾਕਿਸਤਾਨ ਦੇ ਸ਼ੇਖੂਪੁਰੇ ਜ਼ਿਲ੍ਹੇ 'ਚ ਰਹਿ ਗਿਆ, ਨਨਕਾਣਾ ਸਾਹਿਬ ਦੇ ਇਲਾਕੇ ਵਿੱਚ ਹੈ। ਹਾਂਜੀ, ਹੋਤੇ ਖਾਨੋ ਨਵਾਬ ਖਾਨੋ ਹਮਸ਼ੀਰਾ, ਕਹਿੰਦੇ ਖਾਨ ਬਹਾਦਰ ਦੀ ਭੈਣ ਸੀ ਖਾਨੋ। ਫਰਜੁੱਲਾ ਕਾ ਘਰ ਬਸਤੀ ਧੀਰਾ, ਉਹ ਫਰਜੁੱਲੇ ਨੂੰ ਵਿਆਹੀ ਹੋਈ ਸੀ, ਯਾਨੀ ਫਰਜੁੱਲਾ ਖਾਨ ਬਹਾਦਰ ਜਕਰੀਏ ਦਾ ਜੀਜਾ ਲੱਗਦਾ ਸੀ। ਹੁਤੀ ਹਮਾਇਤਨ ਬੜੀ ਕਮ ਜਾਤ, ਉਹ ਤੁਰਕਾਂ ਦੀ ਬੜੀ ਹਮਾਇਤੀ ਤੇ ਸਿੰਘਾਂ ਦੀ ਬੜੀ ਵੈਰੀ, ਕਮ ਜਾਤ ਭਾਵ ਮਾੜੀ ਬਿਰਤੀ ਵਾਲੀ ਔਰਤ ਸੀਗੀ, ਨੀਚ ਬਿਰਤੀ ਵਾਲੀ। ਹੁਣ ਬਹੁ ਸਿੰਘ ਥੇ ਕਰਾਏ ਘਾਤ, ਉਸਨੇ ਆਪਣੇ ਭਰਾ ਦੀ ਤਰ੍ਹਾਂ ਸਿੰਘਾਂ ਨਾਲ ਬੜਾ ਵੈਰ ਰੱਖਿਆ, ਬਹੁਤ ਸਿੰਘ ਉਸ ਖਾਨੋ ਨੇ ਮਰਵਾਏ ਸੀਗੇ। 1500 ਜਿਹੜੇ ਸਿੰਘ ਸਰਕਾਰ ਦੀ ਨੌਕਰੀ ਕਰਦੇ ਸੀ, ਉਹ 1500 ਦੇ 1500 ਹੀ ਇਸ ਖਾਨੋ ਨੇ ਮਰਵਾਏ ਸੀਗੇ। ਸੋ ਉਨ ਮਰਵਾਏ ਕਰ ਕਰ ਫੈਲ, ਉਹਨੇ ਇਹੋ ਜਿਹੀਆਂ ਥਾਵਾਂ ਤੇ ਭੇਜ ਦਿੱਤੇ, ਇਹੋ ਜਿਹੇ ਦਾਅ ਪੇਚ 'ਚ ਸਿੰਘਾਂ ਦੀ ਡਿਊਟੀ ਲਵਾ ਤੀ ਸਰਕਾਰ ਵੱਲੋਂ ਵੀ ਸਾਰੇ ਹੀ ਮਾਰੇ ਜਾਣ। ਮਾਲਕ ਸਰਕਾਰ ਹੁੰਦੀ ਜਿੱਥੇ ਮਰਜ਼ੀ ਕਿਸੇ ਨੂੰ ਭੇਜ ਦੇਵੇ, ਫੌਜਾਂ ਨੂੰ ਤਾਂ ਜਾਣਾ ਪੈਂਦਾ। ਉਹ ਜਿਹੜੇ 1500 ਸਰਕਾਰ 'ਚ ਡਿਊਟੀ ਕਰਦੇ ਸੀ ਨਾ ਉਸ ਸਮੇਂ, ਉਹ ਸਾਰੇ ਉਸ ਖਾਨੋ ਨੇ ਮਰਵਾ ਦਿੱਤੇ ਧੋਖੇ ਨਾਲ। ਤਹਿ ਕਪੂਰ ਸਿੰਘ ਹੁਤੇ ਪਿਤ ਮਾਤ, ਸੋ ਖਾਲਸਾ ਜੀ ਉਹ ਪਿੰਡ ਫਰਜੁੱਲਾਪੁਰ ਹੀ ਭਾਈ ਕਪੂਰ ਸਿੰਘ ਦਾ ਪਿੰਡ ਹੈ, ਉੱਥੇ ਹੀ ਇਹ ਇਹਨਾਂ ਦਾ ਜਨਮ ਹੋਇਆ। ਕਹਿ ਲਓ ਵੀ ਇਹਨਾਂ ਦੇ ਮਾਤਾ ਪਿਤਾ ਚੌਧਰੀ ਦਲੀਪ ਸਿੰਘ ਜੀ ਇਹਨਾਂ ਦੇ ਪਿਤਾ ਸਨ, ਉਹ ਇਸ ਪਿੰਡ ਦੇ ਫਰਜੁੱਲਾਪੁਰ ਦੇ ਰਹਿਣ ਵਾਲੇ ਸਨ। ਬਿਰਕ ਗੋਤ ਔ ਜੱਟ ਥੀ ਜਾਤ, ਜੱਟਾਂ ਦੇ ਵਿੱਚ ਇੱਕ ਗੋਤ ਹੁੰਦਾ ਬਿਰਕ, ਉਹ ਵਿਰਕ ਗੋਤ ਦੇ ਸਨ ਜੱਟ ਜ਼ਿਮੀਦਾਰ, ਭਾਈ ਸਾਹਿਬ ਕਪੂਰ ਸਿੰਘ ਜੀ ਉਹਦੇ ਪਿਤਾ ਦਲੀਪ ਸਿੰਘ ਜੀ ਵਿਰਕ। ਵਹਿ ਘਰ ਸੇ ਨਿਕਸਿਓ ਸਾਇਤ ਕਿਤ ਖਰੀ, ਕੋਈ ਸਮਾਂ ਚੰਗਾ ਆਇਆ ਕਿ ਇਹ ਚੰਗੀ ਘੜੀ। ਕਹਿੰਦੇ ਆ ਵੀ ਇੱਕ ਵਾਰੀ ਜਦੋਂ ਇਹ ਕਪੂਰ ਸਿੰਘ 6 ਮਹੀਨਿਆਂ ਦਾ ਸੀ, ਕਪੂਰ ਸਿੰਘ ਦਾ ਜਨਮ 1697 ਦਾ ਹੈ, ਅੰਮ੍ਰਿਤ ਛਕਾਉਣ ਤੋਂ 2 ਸਾਲ ਪਹਿਲੇ, ਇਹਦੇ ਪਿਤਾ ਦਲੀਪ ਸਿੰਘ ਜੀ ਜਿਹੜੇ ਸਨ ਉਹ ਆਪਣੇ ਬੱਚੇ ਨੂੰ ਲੈ ਕੇ ਅਨੰਦਪੁਰ ਸਾਹਿਬ ਗਏ ਅਤੇ ਉੱਥੇ ਦਸਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਆਖਿਆ, ਮਹਾਰਾਜ ਤੁਹਾਡਾ ਸ਼ੁਕਰਾਨਾ ਕਰਨਾ ਹੈ, ਤੁਹਾਡੀ ਕਿਰਪਾ ਨਾਲ ਸਾਡੇ ਘਰ ਪੁੱਤਰ ਦਾ ਜਨਮ ਹੋਇਆ।
ਏਦਾਂ ਬੱਚੇ ਨੂੰ ਅੱਗੇ ਕੀਤਾ ਅਤੇ ਮਹਾਰਾਜ ਦਸਵੇਂ ਪਾਤਸ਼ਾਹ ਕਪੂਰ ਸਿੰਘ ਜਦੋਂ ਆਪਣੀ ਗੋਦੀ 'ਚ ਲੈ ਲਿਆ ਅਤੇ ਕਹਿਣ ਲੱਗੇ ਇਹ ਤਾਂ ਸਾਡਾ ਨਵਾਬ ਹੈ। ਇਹ ਮਹਾਰਾਜ ਦਸਵੇਂ ਪਾਤਸ਼ਾਹ ਦੇ ਬਚਨ ਹੋਏ ਸੀਗੇ ਤਾਂ ਹੀ ਇਹਨੂੰ ਨਵਾਬੀ ਮਿਲੀ ਹੈ। ਸੋ ਫਿਰ ਸਮਾਂ ਆਇਆ ਜਦੋਂ ਇਹ ਬੱਚਾ ਜਵਾਨ ਹੋਇਆ, ਥੋੜ੍ਹਾ ਜਿਹਾ ਉਡਾਰੂ ਹੋਇਆ ਅਤੇ ਸਿੰਘਾਂ ਨਾਲ ਰਲ ਗਿਆ। ਬਹੁਤ ਟਹਿਲ ਉਹਨ ਸਿੰਘਾਂ ਨੇ ਕਰੀ, ਪੰਥ ਵਿੱਚ ਆ ਕੇ ਬਾਹਲੀ ਸੇਵਾ ਕਪੂਰ ਸਿੰਘ ਨੇ ਕੀਤੀ, ਦਿਨ ਰਾਤ ਸੇਵਾ 'ਚ ਲੱਗ ਗਿਆ। ਉਸੇ ਟਹਿਲ ਤੇ ਇਹ ਪਦ ਪਾਇਓ, ਉਹ ਸੇਵਾ ਕਰਕੇ ਇਹਨੂੰ ਨਵਾਬੀ ਮਿਲੀ ਹੈ। ਏਡਾ ਵੱਡਾ ਰੁਤਬਾ ਪੰਥ ਨੇ ਦਿੱਤਾ ਹੈ। ਸਰਬ ਪੰਥ ਕੋ ਨਵਾਬ ਸਦਾਇਓ, ਸਾਰੇ ਪੰਥ ਦਾ ਨਵਾਬ ਸਦਾਇਆ ਕਪੂਰ ਸਿੰਘ। ਟਹਿਲ ਕਰੀ ਕਿਸ ਬ੍ਰਿਥੀ ਨਾ ਜਾਏ, ਬਾਣੀ ਕਹਿੰਦੀ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਕਿਸੇ ਦੀ ਵੀ ਕੀਤੀ ਹੋਈ ਸੇਵਾ ਭਾਈ ਗੁਰੂ ਖਾਲਸੇ ਜਾ ਕੇ ਕੋਈ ਸੇਵਾ ਕਰ ਲੈ, ਬਿਰਥੀ ਨਹੀਂ ਜਾਂਦੀ, ਗੁਰੂ ਘਰ ਦੀ ਸੇਵਾ ਫਲ ਦਿੰਦੀ ਹੈ। ਇਹ ਖਾਲਸੋ ਖੁਦ ਖੁਦਾ ਖੁਦਾਈ, ਇਹ ਤਾਂ ਖਾਲਸਾ ਪੰਥ ਖੁਦ ਖੁਦਾ ਦਾ ਰੂਪ ਹੈ। ਖਾਲਸਾ ਹੋਵੇ ਖੁਦ ਖੁਦਾ, ਜਿਵੇਂ ਖੂਬੀ ਖੂਬ ਖੁਦਾਏ, ਆਨ ਨਾ ਮਾਨੇ ਆਨ ਕੀ ਇੱਕ ਬਿਨ ਸੱਚੇ ਪਾਤਸ਼ਾਹ ਏ। ਪੰਥ ਖਾਲਸਾ ਪਰਮੇਸ਼ਰ ਦਾ ਰੂਪ ਹੈ, ਇਹਦੇ 'ਚ ਕੋਈ ਸ਼ੰਕਾ ਕਰੇ ਤਾਂ ਉਹਦੀ ਅਗਿਆਨਤਾ ਹੈ। ਜਿਹਦੀ ਅੱਖ ਖੁੱਲੀ ਉਹਨੂੰ ਨਜ਼ਰ ਆਉਂਦਾ, ਜਿਹਦਾ ਭਰਮ ਨਹੀਂ ਮਿਟਿਆ ਉਹਨੂੰ ਤਾਂ ਹਰ ਗੱਲ 'ਤੇ ਸ਼ੰਕਾ ਹੁੰਦਾ। ਖਾਲਸਾ ਖੁਦ ਖੁਦਾ ਇਹ ਬਚਨ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਹੇ ਨੇ। ਸੋ ਪੰਥ ਖਾਲਸੇ ਦੀ ਸੇਵਾ ਗੁਰੂ ਦੀ ਸੇਵਾ ਹੈ। ਦੋਹਰਾ ਏਕ ਦਿਵਸ ਇਸ ਨਵਾਬ ਕੈ ਮਨ ਮੈਂ ਆਈ ਮੌਜ, ਇੱਕ ਦਿਨ ਨਵਾਬ ਕਪੂਰ ਸਿੰਘ ਜੀ ਦੇ ਮਨ ਵਿੱਚ ਫੁਰਨਾ ਆਇਆ, ਮੌਜ ਆਈ ਕਿ ਅੱਜ ਕੋਈ ਕੌਤਕ ਕਰਕੇ ਦਿਖਾਈਏ। ਔਰ ਸਿੰਘਣ ਪੌਰਖ ਕੀਏ, ਮੈਂ ਨਿਜ ਕੀਓ ਨਾ ਕੌਜ। ਅਜੇ ਉਦੋਂ ਇਹ 20-22 ਸਾਲਾਂ ਦਾ ਸੀਗਾ ਅਤੇ ਇਹਦੇ ਮਨ 'ਚ ਆਇਆ ਵੀ ਕੁਝ ਨਾ ਚਮਤਕਾਰ ਕਰਕੇ ਦਿਖਾਈਏ। ਬੜੇ ਬੜੇ ਸਿੰਘ ਕਰਾਮਾਤੀ ਦਿਖਾਈ ਜਾਂਦੇ ਆ, ਕਰਾਮਾਤਾਂ ਕਰ ਕਰਕੇ, ਚਮਤਕਾਰ, ਜੰਗੀ ਕੰਮ ਕਰ ਕਰਕੇ, ਸਾਕੇ ਕਰ ਕਰਕੇ, ਅਤੇ ਮੈਂ ਅਜੇ ਤਾਂ ਕੁਝ ਨਹੀਂ ਕੀਤਾ। ਅੱਜ ਕੋਈ ਤੁਰਕਾਂ ਨੂੰ ਦਿਖਾਈਏ ਵੀ ਖਾਲਸਾ ਵੀ ਕੁਝ ਹੁੰਦਾ ਹੈ। ਚਾਉ ਪਈ ਚੜਿਓ ਨਿਬਾਬ ਕਿਹ ਖੇਲਣ ਸ਼ਿਕਾਰ, ਇੱਕ ਦਿਨ ਬਾਬਾ ਕਪੂਰ ਸਿੰਘ ਜੀ ਆਪਣੇ ਨਾਲ 20-22 ਸਿੰਘਾਂ ਦਾ ਜਥਾ ਲੈ ਕੇ ਸ਼ਿਕਾਰ ਖੇਡਣ ਜੰਗਲ ਨੂੰ ਚਲੇ ਗਏ। ਸਾਥ ਕੁੱਲ ਲਏ 20 ਅਸਵਾਰ, 20 ਸਵਾਰ ਚੰਗੇ ਗੱਭਰੂ ਨੌਜਵਾਨ ਘੋੜਿਆਂ ਦੇ ਚੜੇ ਹੋਏ ਸ਼ਿਕਾਰ ਖੇਡਣ ਨੂੰ ਬਾਬਾ ਜੀ ਦੇ ਨਾਲ ਨਿਕਲੇ। ਜਾਤ ਜਾਤ ਜਾ ਪੁੱਜਿਓ ਲਾਹੌਰ, ਸ਼ਿਕਾਰ ਖੇਡਦਾ ਖੇਡਦਾ ਕਪੂਰ ਸਿੰਘ ਲਾਹੌਰ ਜਾ ਵੜਿਆ। ਜਾਏ ਬੈਠਿਓ ਸੋ ਚਬੂਤਰ ਠੌਰ, ਉੱਥੇ ਜਾ ਕੇ ਨਾ ਜਿਹੜੀ ਕੋਤਵਾਲੀ ਸੀਗੀ, ਕੋਤਵਾਲੀ ਸ਼ਹਿਰ ਦਾ ਪ੍ਰਬੰਧ ਕਰਨ ਲਈ ਹੁੰਦੀ, ਉੱਥੇ ਥਾਣੇਦਾਰ ਜਿਹਨੂੰ ਅੱਜ ਕੱਲ੍ਹ ਇੰਸਪੈਕਟਰ ਕਹਿ ਦਿੰਦੇ ਪੰਜਾਬ ਵਿੱਚ, ਜਾਂ SHO ਕਹਿ ਦਿੰਦੇ ਆ, ਪਹਿਲਾਂ ਕੋਤਵਾਲ ਕਹਿੰਦੇ ਸੀ। ਕੋਤਵਾਲ ਦਾ ਜਿਹੜਾ ਚਬੂਤਰਾ ਸੀ ਉਹਦੇ ਤੇ ਜਾ ਕੇ ਕਪੂਰ ਸਿੰਘ ਬਹਿ ਗਿਆ। ਪਹਿਰ ਦੋਏ ਤਹਿ ਹੁਕਮ ਚਲਾਏ, ਕਿਸੇ ਨੂੰ ਪਤਾ ਨਹੀਂ ਲੱਗਾ ਵੀ ਇਹ ਕੌਣ ਹੈ। ਦੋ ਪੈਰ ਉੱਥੇ ਚੰਗਾ ਮੁੱਛਾਂ ਨੂੰ ਵੱਟ ਦੇ ਕੇ ਉਹਨੇ ਆਪਣਾ ਹੁਕਮ ਚਲਾਇਆ ਕਿ ਪੂਰਾ ਸ਼ਹਿਰ ਦੇ ਵਿੱਚ ਕੋਤਵਾਲੀ ਦਾ ਜਿਵੇਂ ਥਾਣੇਦਾਰ ਪ੍ਰਬੰਧ ਚਲਾਉਂਦਾ ਨਾ, ਉੱਥੇ ਬੈਠਾ ਰਿਹਾ ਕੁਰਸੀ ਡਾਹ ਕੇ। 20-22 ਚੰਗੇ ਗੱਭਰੂ ਸ਼ਸਤਰਧਾਰੀ ਉਹਦੇ ਨਾਲ ਸੀਗੇ, ਕਿਸੇ ਨੂੰ ਇਹ ਨਹੀਂ ਪਤਾ ਲੱਗਾ ਵੀ ਇਹ ਤਾਂ ਬਾਗੀਆਂ ਦੀ ਫੌਜ ਵਿੱਚੋਂ ਹੈ। ਉਹ ਦੋ ਪੈਰ ਯਾਨੀ 5-6 ਘੰਟੇ ਚੰਗਾ ਉੱਥੇ ਉਹਨੇ ਰਾਜ ਕੀਤਾ ਲਾਹੌਰ ਸ਼ਹਿਰ ਦੇ ਵਿੱਚ। ਤਾਂ ਖਬਰ ਪੁੰਨੀ ਤੁਰਕ ਕਿਲਾ ਜੋ ਜਾਏ, ਕਿਸੇ ਨੇ ਵੇਖਿਆ ਵੀ ਇਹ ਤਾਂ ਕੋਈ ਹੋਰ ਹੀ ਹੈ। ਉਹ ਖਬਰ ਜਾ ਕੇ ਉਹਨਾਂ ਨੇ ਕਿਲੇ ਸੂਬੇਦਾਰ ਨੂੰ ਦਿੱਤੀ, ਜਿਹੜਾ ਪੰਜਾਬ ਦਾ ਗਵਰਨਰ ਸੀ, ਵੀ ਇਹ ਤਾਂ ਕੋਈ ਹੋਰ ਬੰਦਾ ਆ ਕੇ ਕੋਤਵਾਲੀ ਤੇ ਰਾਜ ਕਰ ਰਿਹਾ, 6 ਘੰਟੇ ਹੋ ਗਏ ਬੈਠਾ ਹੈ। ਤਾਂ ਖਿਜਰ ਖਾਨ ਦਿਓ ਨਿਬਾਬ ਚੜਾਈ, ਤਾਂ ਉਸ ਵੇਲੇ ਨਵਾਬ ਨੇ ਇੱਕ ਜਰਨੈਲ ਸੀ ਖਿਜ਼ਰ ਖਾਨ, ਖਿਜ਼ਰ ਖਾਨ ਨੂੰ ਫੌਜਾਂ ਦੇ ਕੇ ਭੇਜਿਆ, ਦੇਖੋ ਕੌਣ ਆ ਗਿਆ। ਕਹਿੰਦੇ ਕੋਤਵਾਲੀ ਤੇ ਕਬਜ਼ਾ ਕਰ ਲਿਆ, ਆਪਾਂ ਸੁੱਤੇ ਪਏ ਆ, ਤੁਸੀਂ ਕੀ ਕਰਦੇ ਹੋ। ਨਵਾਬ ਨੇ ਝਿੜਕਾਂ ਮਾਰੀਆਂ ਬੜੀਆਂ ਖਿਜ਼ਰ ਖਾਨ ਨੂੰ, ਛੇਤੀ ਜਾ ਕਰ ਲਓ ਫੜਾਏ। ਖਿਜ਼ਰ ਖਾਨ ਨੂੰ ਕਿਹਾ ਜਾ ਛੇਤੀ ਫੜ, ਕੌਣ ਆਇਆ ਦੇਖੀਏ ਕਿਹੜਾ ਹੈ ਜਿਹੜਾ ਕੋਤਵਾਲੀ ਤੇ ਕਬਜ਼ਾ ਕਰ ਬੈਠਾ ਹੈ। ਕਪੂਰ ਸਿੰਘ ਮੁੜ ਪਿੱਛਾ ਧਾਇਓ, ਜਦੋਂ ਕਪੂਰ ਸਿੰਘ ਨੂੰ ਪਤਾ ਲੱਗਾ ਵੀ ਹੁਣ ਤੁਰਕਾਂ ਨੂੰ ਪਤਾ ਲੱਗ ਗਿਆ, ਉਹ ਆ ਰਹੇ ਨੇ, ਮਾਰ ਕੇ ਘੋੜਿਆਂ ਤੇ ਛਾਲਾਂ, ਆਪਣੇ ਨਾਲ ਦੇ 20 ਸਿੰਘ ਲੈ ਕੇ ਲਾਹੌਰ ਤੋਂ ਸਾਫ਼ ਉਡਾਰੀ ਮਾਰ ਗਿਆ। ਨਿਗਾਰਨ ਡੱਗਾ ਲਾਏ ਮੁੜਿਓ, ਜਾਂਦਾ ਨਗਾਰਾ ਵਜਾ ਕੇ ਗਿਆ, ਜਕਾਰੇ ਵਜਾ ਕੇ ਗਿਆ, ਕਹਿੰਦਾ ਵੀ ਆਹ ਖਾਲਸਾ ਚੱਲਿਆ, ਜੇ ਹਿੰਮਤ ਆ ਕੇ ਫੜ ਲਓ।
ਤੇ ਉਹ ਜਿਹੜੇ ਪਿੱਛੋਂ ਆ ਰਹੇ ਸੀ ਉਹਨਾਂ ਦੇ ਹੱਥ ਨਹੀਂ ਚੜ੍ਹਿਆ। ਕਪੂਰ ਸਿੰਘ ਵੀ 22 ਸਾਲ ਦੀ ਉਮਰ ਚ ਐਡਾ ਵੱਡਾ ਦਲੇਰੀ ਵਾਲਾ ਕੰਮ ਕਰਕੇ ਆਇਆ ਲਾਹੌਰ ਸ਼ਹਿਰ ਵਿੱਚ। ਹਾਂਜੀ, ਹੋਏ ਬਾਹਰ ਸਿੰਘ ਰਲ ਗਏ ਉਹ ਝਾੜੀ, ਔਰ ਬਾਹਰ ਆ ਕੇ ਜੰਗਲਾਂ ਦੇ ਭੇਤੀ ਸੀਗੇ, ਜੰਗਲਾਂ ਨੂੰ ਹਰਨ ਭਰਨ ਹੋ ਗਏ ਸਿੰਘ। ਗਏ ਖੇਡ ਕਰ ਐਸ ਖਿਡਾਰੀ, ਸਾਰੇ ਲਾਹੌਰ ਚ ਹਾਕਾਰ ਮੱਚ ਗਈ ਵੀ ਕੋਈ ਬਗਾਨਾ ਬੰਦਾ ਆ ਕੇ ਲਾਹੌਰ ਦੇ ਵਿੱਚ ਕੋਤਵਾਲੀ ਦਾ ਥਾਣੇਦਾਰ ਬਣ ਕੇ ਬੈਠਾ ਰਿਹਾ ਸਾਰਾ ਦਿਨ, ਤੁਸੀਂ ਕਿੱਥੇ ਸੁੱਤੇ ਰਹੇ ਹੋ। ਉਹ ਸਾਰੇ ਸ਼ਹਿਰ ਚ ਹਾਕਾਰ ਮੱਚ ਗਈ ਸਿੰਘਾਂ ਦੇ ਇਸ ਚਮਤਕਾਰ ਦੀ। ਇਸੇ ਭਾਂਤ ਗਏ ਕਿਛ ਦਿਨ ਬੀਤ, ਇਸ ਤਰ੍ਹਾਂ ਖਾਲਸਾ ਜੀ ਕੁਝ ਦਿਨ ਬੀਤ ਗਏ। ਫਿਰ ਦੰਗਾ ਰਹਿ ਪੰਥ ਹਰ ਦਮ ਚੀਤ, ਉਦੋਂ ਖਾਲਸੇ ਨੂੰ ਹਰ ਵੇਲੇ ਦੰਗੇ ਫਸਾਦਾਂ ਚ ਰਹਿਣਾ ਪੈਂਦਾ ਸੀ, ਜੰਗ ਯੁੱਧ ਵਿੱਚ ਹੀ ਰਹਿੰਦੇ ਸੀਗੇ, ਘੋੜਿਆਂ ਦੀਆਂ ਕਾਠੀਆਂ ਤੇ ਘਰ ਸੀਗੇ ਉਹਨਾਂ ਦੇ। ਜੋ ਟਕਿਆ ਨ ਮੈਂ ਕਰੈ ਦੇਰ ਨਿਬਾਬ, ਜੇਕਰ ਕਿਤੇ ਨਵਾਬ ਕਪੂਰ ਸਿੰਘ ਜੀ ਨੂੰ ਨਵਾਬ ਅਸਲਮ ਖਾਨ ਟਕੇ ਨਾ ਭੇਜੇ, ਦੇਰ ਕਰ ਦੇਵੇ, ਮਾਇਆ ਨਾ ਭੇਜੇ, ਤੇ ਫੇਰ ਸਿੰਘ ਦੰਗਾ ਕਰਕੇ ਸਰਕਾਰੀ ਖਜ਼ਾਨੇ ਲੁੱਟ ਲੈਣ ਲੱਗ ਪੈਂਦੇ ਸਨ। ਸਿੰਘ ਖਾਹੇ ਲੁੱਟ ਮੁਲਕ ਸ਼ਿਤਾਬ, ਉਸੇ ਵੇਲੇ ਮੁਲਕ ਦੇ ਜਿਹੜੇ ਵੱਡੇ ਵੱਡੇ ਖਜ਼ਾਨੇ ਸਿੰਘ ਕਬਜ਼ੇ ਕਰ ਲੈਂਦੇ ਸੀ, ਜਾ ਕੇ ਸਰਕਾਰ ਫਿਰ ਹੱਥ ਜੋੜਦੀ ਸੀ ਜੀ ਗਲਤੀ ਹੋ ਗਈ ਛੇਤੀ ਤੋਂ ਆਪਸ ਮਾਇਆ ਭੇਜ ਦਿਆਂਗੇ, ਏਦਾਂ ਦਾ ਕੰਮ ਰੋਜ਼ ਹੁੰਦਾ ਸੀ ਉਦੋਂ। ਦੋਹਰਾ ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਓਂ ਸੁਣਾਏ, ਹੁਣ ਭਾਈ ਨਵਾਬ ਕਪੂਰ ਸਿੰਘ ਤੋਂ ਅੱਗੇ ਜਿਹੜੇ ਜਥੇਦਾਰ ਹੋਏ ਨੇ ਜੱਸਾ ਸਿੰਘ ਜੀ ਮੁਖੀ ਹੋਏ ਨੇ, ਉਹਨਾਂ ਦੀ ਸਾਖੀ ਸੁਣਾਉਣੀ ਜ਼ਰੂਰੀ ਹੈ, ਉਹ ਸੁਣੋ। ਮੰਗਤ ਖਾਤ ਖਾਲਸਾ ਰਲਿਓ ਭਇਓ ਪੰਥ ਪਾਤਸ਼ਾਹ, ਬਹੁਤ ਗਰੀਬ ਘਰ ਦੇ ਵਿੱਚ ਪੈਦਾ ਹੋਇਆ ਸੀਗਾ, ਪਰ ਖਾਲਸੇ 'ਚ ਰਲ ਕੇ ਪਾਤਸ਼ਾਹ ਸੁਲਤਾਨੁਲ ਕੌਮ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ ਜੱਸਾ ਸਿੰਘ। ਜਾਓ ਪਈ ਆਹਲੂ ਵਾਲੀਏ ਇੱਕ ਕੌਮ ਕਹਾਵੈ, ਆਹਲੂ ਵਾਲੀਏ ਕੌਮ ਕਹਾਂਦੀ ਹੈ ਜੇ ਕਲਾਲ ਬਰਾਦਰੀ ਵਿੱਚੋਂ ਕਹਾਂਦੇ, ਅੱਜ ਕੱਲ੍ਹ ਉਹਨੂੰ ਆਹਲੂ ਵਾਲੀਏ ਕਹਿੰਦੇ ਹਨ। ਲਾਹੌਰ ਕਸੂਰ ਹੈ ਮੱਧ ਵਸਾਵੈ, ਬਰਾਦਰੀ ਜ਼ਿਆਦਾਤਰ ਲਾਹੌਰ ਤੇ ਕਸੂਰ ਦੇ ਇਲਾਕੇ 'ਚ ਵਸਦੀ, ਦਰਿਆਵਾਂ ਦੇ ਕੰਢੇ ਜ਼ਿਆਦਾ ਰਹਿੰਦੇ ਸੀ, ਸ਼ਰਾਬ ਕੱਢਣ ਦਾ ਕੰਮ ਹੋਇਆ ਕਰਦਾ ਸੀਗਾ। ਉਹਾਂ ਥੋਂ ਇੱਕ ਗਰੀਬ ਕਲਾਲ, ਉਹਨਾਂ 'ਚੋਂ ਇੱਕ ਗਰੀਬ ਕਲਾਲ ਸੀਗਾ। ਉਤੋਂ ਸਿੰਘ ਥੋ ਵਾਹਿਗੁਰ ਲਾਲ, ਪਰ ਹੈ ਸੀ ਗੁਰੂ ਘਰ ਨੂੰ ਮੰਨਣ ਵਾਲਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਬਰਾਦਰੀ ਨਾਲ ਨਫ਼ਰਤ ਨਹੀਂ ਕੀਤੀ, ਹਿੰਦੂ ਹੋਵੇ, ਮੁਸਲਮਾਨ ਹੋਵੇ, ਬ੍ਰਾਹਮਣ ਹੋਵੇ, ਕਤਰੀ ਵੈਸ਼ ਸ਼ੂਦਰ, ਸਭ ਨੂੰ ਗਲ ਨਾਲ ਲਾਇਆ, ਸਾਰੇ ਸਿੱਖ ਬਣ ਗਏ, ਕਲਾਲ ਵੀ ਬਹੁਤ ਸਿੱਖ ਬਣ ਗਏ, ਤੇ ਉਹਨਾਂ ਵਿੱਚੋਂ ਉਹ ਗੁਰੂ ਦਾ ਪਿਆਰਾ ਗੁਰਬਾਣੀ ਪੜ੍ਹਨ ਵਾਲਾ ਗੁਰੂ ਨਾਲ ਜੁੜਿਆ ਹੋਇਆ ਸੀ। ਦਿਆਲ ਸਿੰਘ ਥੋ ਉਸ ਕੋ ਨਾਮ, ਉਹਦਾ ਨਾਮ ਦਿਆਲ ਸਿੰਘ ਸੀਗਾ। ਕਰਤ ਹੁਤੋ ਸੋ ਸਰਬਹਿ ਕਾਮ, ਉਹ ਸਾਰੇ ਕੰਮ ਜਿਹੜੇ ਆਪਣੇ ਬਰਾਦਰੀ ਦੇ ਅਨੁਸਾਰ ਉਹਨਾਂ ਦੇ ਹੁੰਦੇ ਉਹ ਕਰਦਾ ਸੀਗਾ। ਸੋ ਮਰ ਗਯੋ ਰਹਿਓ ਸੁੱਤ ਆਉ ਨਾਰ, ਉਹ ਚੜ੍ਹਾਈ ਕਰ ਗਿਆ, ਉਹਦਾ ਬੱਚਾ ਤੇ ਉਹਦੀ ਸਿੰਘਣੀ ਰਹਿ ਗਏ। ਹੁਤੋ ਦੋਵਨ ਕੋ ਆਤਸੈ ਪਿਆਰ, ਮਾਂ ਪੁੱਤਰ ਦਾ ਬਹੁਤ ਪਿਆਰ ਸੀ, ਨਾਲੇ ਉਹ ਜਿਹੜਾ ਸਿੰਘ ਚੜ੍ਹਾਈ ਕਰ ਗਿਆ ਉਹਦਾ ਸਿੰਘਣੀ ਦਾ ਉਹਦੇ ਨਾਲ ਬੜਾ ਪ੍ਰੇਮ ਸੀਗਾ, ਪਤੀ ਪਤਨੀ ਏਕ ਜੋਤ ਦੋਏ ਮੂਰਤੀ ਵਾਲੀ ਗੱਲ ਸੀਗੀ। ਪੁੱਤੀ ਸਿੰਘਣ ਕੀ ਬੇਟੀ ਸੋਏ, ਕਿਉਂਕਿ ਉਹ ਸਿੰਘਾਂ ਦੀ ਬੇਟੀ ਸੀ, ਸਿੰਘਾਂ ਦੇ ਘਰ ਹੀ ਵਿਆਹੀ ਹੋਈ ਸੀਗੀ। ਪਿਤਾ ਪੜ੍ਹਾਈ ਅੱਖਰ ਤੋਏ, ਉਹਦੇ ਪਿਤਾ ਨੇ ਉਹਨੂੰ ਗੁਰਮੁਖੀ ਅੱਖਰ ਪੜ੍ਹਾਏ ਹੋਏ ਸੀ, ਉਹ ਬਾਣੀ ਪੜ੍ਹਦੀ ਸੀ। ਗੁਰਬਾਣੀ ਤਿਸ ਕੰਠ ਕਨੇਰੀ, ਉਹ ਬੀਬੀ ਨੂੰ ਬਹੁਤ ਬਾਣੀ ਕੰਠ ਸੀ, ਜਿੰਨੀ ਕਹਿ ਲਓ ਉਨੀ ਥੋੜੀ ਹੈ, ਸਾਰੀਆਂ ਬਾਣੀਆਂ ਨਿਤਨੇਮ ਦੀਆਂ, ਸੁਖਮਣੀ ਸਾਹਿਬ ਆਸਾ ਦੀ ਵਾਰ, ਹੋਰ ਬੇਅੰਤ ਬਾਣੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਦਸਮ ਪਾਤਸ਼ਾਹ ਦੀਆਂ ਯਾਦ ਕੀਤੀਆਂ ਜਵਾਨੀ ਉਸ ਬੱਚੀ ਨੇ। ਪੁੱਤੀ ਸਿੱਖਣੀ ਦੋਏ ਪੱਖ ਕੇਰੀ, ਉਹ ਦੋਏ ਪੱਖਾਂ ਤੋਂ ਸਿੱਖਣੀ ਸੀ, ਦੋਏ ਪੱਖਾਂ ਦਾ ਮਤਲਬ ਵੀ ਪੇਕੇ ਵੀ ਸਿੱਖ ਸੀ ਕਿ ਅੱਗੇ ਉਹਦਾ ਪਤੀ ਵੀ ਗੁਰਸਿੱਖ ਸੀ, ਬਾਣੀ ਨਾਲ ਜੁੜੀ ਹੋਈ ਸੀ। ਪੋਥੀ ਰਾਖਤ ਗਾਤਰੇ ਪਾਈ, ਹਰ ਵੇਲੇ ਆਪਣੇ ਗਾਤਰੇ ਦੇ ਵਿੱਚ ਖਜ਼ਾਨੇ 'ਚ ਪੋਥੀ ਪਾ ਕੇ ਰੱਖਦੀ ਸੀ, ਪੋਥੀ ਤੋਂ ਬਿਨਾਂ ਨਹੀਂ ਸੀ ਰਹਿੰਦੀ, ਪੋਥੀ ਦਾ ਭਾਵ ਕੋਲ ਰੱਖਣ ਦਾ ਸੀ ਵੀ ਜਦੋਂ ਦਿਲ ਕਰੇ ਉਦੋਂ ਬਾਣੀ ਪੜ੍ਹਨ ਲੱਗ ਜਾਂਦੀ ਸੀ। ਸਿੱਖ ਸੰਗਤ ਮੈਂ ਪਹੁੰਚਾ ਜਾਏ, ਉਹ ਬੀਬੀ ਸਿੱਖ ਸੰਗਤ 'ਚ ਸੁਬਹ ਸ਼ਾਮ ਜਾਂਦੀ ਸੀ। ਵੱਡੀ ਪਰਾਤ ਉੱਠ ਚੌਂਕੀ ਕਰੈ, ਅੰਮ੍ਰਿਤ ਵੇਲੇ 2:30 ਵਜੇ ਇਸ਼ਨਾਨ ਕਰਦੀ ਸੀ, ਗੁਰਦੁਆਰੇ ਜਾ ਕੇ 4 ਵਜੇ ਕੀਰਤਨ ਸ਼ੁਰੂ ਕਰ ਦਿੰਦੀ ਸੀ। ਸਮੇਂ ਸੰਜੈ ਭੀ ਸੋਦਰ ਪੜੈ, ਸ਼ਾਮ ਨੂੰ ਸੋਦਰ ਦੇ ਰਾਸ ਦਾ ਪਾਠ ਤੇ ਕੀਰਤਨ ਆਰਤੀ ਦਾ ਕਰਦੀ ਸੀ। ਦੋਹਰਾ ਆਪ ਦੁਤਾਰੀ ਵਹਿ ਫੜੈ, ਬਾਲ ਸੋ ਦਾਸੀ ਪ੍ਰੇਮ, ਉਹਦਾ ਬੱਚਾ ਵੀ ਉਹਦੇ ਨਾਲ ਬਹਿ ਜਾਂਦਾ ਸੀ ਤੇ ਉਹ ਆਪ ਦੁਤਾਰਾ ਫੜਦੀ ਸੀ, 2 ਤਾਰਾ ਇੱਕ ਸਾਜ ਹੁੰਦਾ, ਉਹਨੂੰ ਵਜਾਉਂਦੀ ਸੀ ਤੇ ਨਾਲ ਕੀਰਤਨ ਕਰਦੀ ਸੀ, ਹੋਰ ਵੀ ਬੀਬੀਆਂ ਬੜਾ ਪ੍ਰੇਮ ਨਾਲ ਉਹਦੇ ਕੀਰਤਨ ਚ ਸਾਥ ਦਿੰਦੀਆਂ ਸਨ। ਦੋ ਵਖਤ ਚੌਂਕੀ ਕਰੈ ਜਿਹਥੋ ਉਸ ਕੋ ਨੇਮ, ਦੋ ਟਾਈਮ ਉਹਨੇ ਘੰਟਾ 2 ਘੰਟੇ ਕੀਰਤਨ ਕਰਨਾ ਹੀ ਕਰਨਾ, ਚੌਂਕੀ ਸ਼ਬਦ ਦੀ ਕਰਨੀ ਉਹਦਾ ਨੇਮ ਸੀਗਾ,
ਉਹ ਬੀਬੀ ਹਰ ਵੇਲੇ ਬਾਣੀ ਦੇ ਆਸਰੇ ਰਹਿੰਦੀ ਸੀ। ਜਾਓ ਪਈ ਜਹ ਸਿੱਖ ਸੰਗਤ ਹੋਵੇ ਜੋੜ, ਜਿੱਥੇ ਸਾਧ ਸੰਗਤ ਦਾ ਜੋੜ ਮੇਲਾ ਗੁਰਪੁਰਬ ਕੋਈ ਸਮਾਗਮ ਹੁੰਦਾ ਸੀ, ਸੋ ਸੱਦੈ ਤਿਸ ਕਰੈ ਨਾ ਮੋੜ, ਉਹਨੂੰ ਬੁਲਾਉਂਦੇ ਸੀ ਤੇ ਉਹ ਸੰਗਤ ਜਾ ਕੇ ਹਾਂ ਹੀ ਕਰਦੀ ਸੀ, ਨਾ ਨੀ ਸੀ ਕਰਦੀ, ਕੀਰਤਨ ਜ਼ਰੂਰ ਕਰਦੀ ਸੀ। ਰਾਤ ਦਿਨ ਸਕਰ ਜਾਵੇ ਤਾਹੀਂ, ਭਾਵੇਂ ਉਹਨੂੰ ਰਾਤ ਸਫ਼ਰ ਕਰਨਾ ਪਵੇ ਭਾਵੇਂ ਦਿਨ, ਉਹ ਦੇਖਦੀ ਨੀ ਸੀ, ਦੀਵਾਨ ਚ ਜਾ ਕੇ ਕੀਰਤਨ ਜ਼ਰੂਰ ਕਰਦੀ ਸੀ। ਕਰ ਚੌਂਕੀ ਦੇ ਸ਼ਬਦ ਸੁਣਾਏ, ਸ਼ਬਦ ਚੌਂਕੀ ਕਰਕੇ ਕੀਰਤਨ ਸੁਣਾਉਂਦੀ ਸੀ ਉਹ ਬੀਬੀ। ਹਰ ਮੇਲੇ ਜਾਵੇ ਗੁਰਦੁਆਰ, ਹਰ ਮੇਲੇ ਤੇ ਗੁਰਦੁਆਰੇ ਜਾਂਦੀ ਸੀ, ਅੰਮ੍ਰਿਤਸਰ ਤਰਨ ਤਾਰਨ ਜਿੱਥੇ ਮੇਲਾ ਹੁੰਦਾ ਸੀ ਜਾ ਕੇ ਕੀਰਤਨ ਕਰਦੀ ਸੀ। ਖੁੰਜੈ ਨਹੀਂ ਵਹਿ ਗੁਰ ਕੀ ਕਾਰ, ਗੁਰੂ ਘਰ ਦਾ ਕੰਮ ਨਹੀਂ ਸੀ ਖੁਜਾਂਦੀ, ਆਪਣੇ ਘਰ ਦਾ ਕੰਮ ਭਾਵੇਂ ਛੱਡਣਾ ਪੈ ਜਾਵੇ। ਜਹਾਂ ਖਾਲਸੋ ਲਾਏ ਦੀਵਾਨ, ਜਿੱਥੇ ਖਾਲਸੇ ਪੰਥ ਦਾ ਦੀਵਾਨ ਲੱਗਾ ਹੁੰਦਾ ਸੀ ਉੱਥੇ ਹਾਜ਼ਰੀ ਸ਼ਬਦ ਦੀ ਪੜ੍ਹਦੀ ਸੀ। ਜਾਏ ਕਰੈ ਸ਼ਬਦ ਚੌਂਕੀ ਗਾਣ, ਸ਼ਬਦ ਚੌਂਕੀ ਕਰ ਗਾਇਨ ਕਰਦੀ ਸੀ। ਸੁਣੋ ਖਾਲਸੋ ਅੰਮ੍ਰਿਤਸਰ ਆਇਓ, ਉਹਨੂੰ ਇੱਕ ਵਾਰੀ ਪਤਾ ਲੱਗਾ ਕਿ ਖਾਲਸਾ ਪੰਥ ਸ੍ਰੀ ਅੰਮ੍ਰਿਤਸਰ ਆਇਆ ਹੈ। ਦਿਨ ਭੀ ਦਰਸ਼ਨ ਪੰਥ ਹੈ ਪਾਇਓ, ਉਹ ਪੰਥ ਖਾਲਸੇ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਆਈ। ਕੀਤੇ ਚੌਂਕੀ ਪ੍ਰੇਮ ਹੈ ਲਾਏ, ਉਹਨੇ ਖਾਲਸੇ ਦੇ ਦੀਵਾਨ ਵਿੱਚ ਕੀਰਤਨ ਕੀਤਾ। ਸੁਣੀ ਪੰਥ ਬਹੁ ਸ਼ਾਂਤ ਵਰਤਾਏ, ਬੜੇ ਸ਼ਾਂਤ ਢੰਗ ਨਾਲ ਕੀਰਤਨ ਕੀਤਾ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸਿੰਘਾਂ ਨੇ ਸੁਣਿਆ। ਅਤ ਪ੍ਰਸੰਨ ਪੰਥ ਤਿਸ ਪਰ ਭਇਓ, ਪੰਥ ਖਾਲਸਾ ਉਸ ਬੀਬੀ ਤੇ ਬਹੁਤ ਪ੍ਰਸੰਨ ਹੋਇਆ ਉਹਦਾ ਕੀਰਤਨ ਸੁਣ ਕੇ। ਭਏ ਵਖਤ ਕਿਤ ਬਹੁਤ ਆਇਓ, ਉਹ ਭਲਾ ਟਾਈਮ ਸੀਗਾ ਉਹਦਾ, ਉਹਦੇ ਬੱਚੇ ਦਾ, ਦੋਵੇਂ ਮਾਂ ਪੁੱਤਰ ਆਏ ਸਨ। ਕਪੂਰ ਸਿੰਘ ਲਇਓ ਬਾਲ ਬੁਲਾਏ, ਕਪੂਰ ਸਿੰਘ ਨੇ ਉਸ ਬੱਚੇ ਨੂੰ ਬੁਲਾ ਲਿਆ, ਪੁੱਤਰ ਤੇਰਾ ਨਾਂ ਕੀ ਹੈ, ਕੀ ਪਿਆਰ ਨਾਲ ਪੁੱਛਿਆ। ਕੀ ਉਹ ਸਿੰਘ ਨਿਜ ਅੰਮ੍ਰਿਤ ਛਕਾਏ, ਉਹਨੇ ਕਿਹਾ ਜੀ ਮੈਨੂੰ ਜੱਸਾ ਜੱਸਾ ਕਹਿੰਦੇ ਹੈ, ਆ ਪੁੱਤਰ ਫਿਰ ਅੰਮ੍ਰਿਤ ਛਕ। ਸ੍ਰੀ ਅਕਾਲ ਤਖ਼ਤ ਦੇ ਉੱਤੇ ਬਾਬੇ ਕਪੂਰ ਸਿੰਘ ਨੇ ਆਪਣੇ ਹੱਥੀ ਪੰਜਾਂ ਪਿਆਰਾਂ ਸ਼ਾਮਿਲ ਹੋ ਕੇ ਅੰਮ੍ਰਿਤ ਦੀ ਦਾਤ ਜੱਸਾ ਸਿੰਘ ਨੂੰ ਦਿੱਤੀ ਤੇ ਜੱਸਾ ਸਿੰਘ ਆਲੂਵਾਲੀਆ ਖਾਲਸੇ ਪੰਥ ਵਿੱਚ ਸ਼ਾਮਿਲ ਹੋ ਗਏ। ਦੋਹਰਾ ਮਾਤਾ ਭੀ ਉਸ ਹੋਏ ਖੁਸ਼ੀ, ਦੀਨੀ ਬਾਹੇ ਫੜਾਏ, ਉਹਦੀ ਮਾਂ ਨੇ ਵੀ ਖੁਸ਼ ਹੋ ਕੇ ਪੰਥ ਦੇ ਹਵਾਲੇ ਕਰ ਦਿੱਤਾ ਆਪਣਾ ਪੁੱਤਰ। ਭਲੇ ਭਾਗ ਉਸਕੇ ਭਾਈ ਰਹੇ ਉਹਨੇ ਬਾਬਾ ਪਾਹੇ, ਭਲੇ ਕਰਮ ਸਨ ਉਸਦੇ ਕਿ ਉਹ ਨਵਾਬ ਕਪੂਰ ਸਿੰਘ ਦੇ ਕੋਲ ਰਿਹਾ ਕੁਝ ਸਮੇਂ ਲਈ। ਉਹਨਾਂ ਨੂੰ ਬਾਬਾ ਕਪੂਰ ਸਿੰਘ ਨਵਾਬ ਜੀ ਨੇ ਦਿੱਲੀ ਭੇਜ ਦਿੱਤਾ ਮਾਤਾ ਸੁੰਦਰੀ ਜੀ ਦੇ ਕੋਲ। ਉੱਥੇ ਦਿੱਲੀ ਵਿੱਚ ਵਿੱਦਿਆ ਬੜੀ ਵੱਡੀ ਸੀ, ਪੜ੍ਹਾਈ ਮਦਰਸੇ ਬੜੇ ਸਨ, ਯੂਨੀਵਰਸਿਟੀਆਂ ਸਨ ਮੁਸਲਮਾਨਾਂ ਦੀਆਂ ਹਿੰਦੂਆਂ ਦੀਆਂ। ਉਹਨਾਂ ਵਿੱਚ ਜਾ ਕੇ ਉਹ ਬੱਚਾ ਉਰਦੂ ਫਾਰਸੀ ਅਰਬੀ ਅਤੇ ਉਸ ਵੇਲੇ ਦੀ ਰਾਜਨੀਤੀ ਦੀ ਪੜ੍ਹਾਈ ਸਾਰੀ ਪੜ੍ਹਿਆ ਅਤੇ ਜਦੋਂ 15-16 ਸਾਲਾਂ ਦਾ ਹੋ ਕੇ ਪੰਥ ਵਿੱਚ ਆਇਆ ਅਤੇ ਕਪੂਰ ਸਿੰਘ ਨੇ ਫਿਰ ਉਹਨੂੰ ਆਪਣੇ ਪੁੱਤਰ ਦੀ ਤਰ੍ਹਾਂ ਪਾਲ ਕੇ ਘੋੜੇ ਨੂੰ ਦਾਣਾ ਵੰਡਣ ਦੀ ਡਿਊਟੀ ਲਾ ਦਿੱਤੀ। ਜਾਓ ਪਈ ਨਵਾਬ ਮਿਹਰ ਜੱਸਾ ਸਿੰਘ ਆਈ, ਨਵਾਬ ਕਪੂਰ ਸਿੰਘ ਦੇ ਮਨ ਚ ਬੜੀ ਦਇਆ ਆਈ ਇਸ ਬੱਚੇ ਉੱਤੇ, ਬਹੁਤ ਮਿਹਰ ਆਈ। ਦਾਣੋ ਘੋੜਨ ਕਹਿਓ ਵਰਤਾਈ, ਪੁੱਤਰ ਤੂੰ ਘੋੜਿਆਂ ਨੂੰ ਦਾਣਾ ਵਰਤਾਇਆ ਕਰ, ਡਿਊਟੀ ਲਾਈ ਜੱਸਾ ਸਿੰਘ ਦੀ। ਕਈ ਰੋਜ਼ ਉਹਨ ਕੰਮ ਚਲਾਇਆ, ਕਈ ਦਿਨ ਜੱਸਾ ਸਿੰਘ ਦਾਣਾ ਵੰਡਦਾ ਰਿਹਾ ਜੋ ਉਹਦੀ ਡਿਊਟੀ ਲਾਈ ਸੀ ਜਥੇਦਾਰ ਜੀ ਨੇ। ਅਕਸਰ ਬਾਲਕ ਲੋਕਨ ਰਵਾਇਆ, ਮਾਝੇ ਦੇ ਸਿੰਘਾਂ ਦਾ ਸੁਭਾਅ ਤੁਹਾਨੂੰ ਪਤਾ ਖੁੱਲਾ ਹੋਇਆ ਕਰਦਾ। ਉਹ ਸਿੰਘ ਫਿਰ ਨਾ ਉਹਨੂੰ ਹਮਕੀ ਤੁਮਕੀ ਕਰਕੇ ਬੁਲਾਉਣ ਲੱਗ ਪਏ। ਉਹ ਬੋਲਦਾ ਸੀ ਹਮਕੋ ਤੁਮਕੋ, ਦਿੱਲੀ ਜੋ ਪੜ੍ਹਿਆ ਸੀਗਾ ਦਿੱਲੀ ਦੀ ਬੋਲੀ ਬੋਲਦਾ ਸੀ, ਤੇ ਸਿੰਘ ਜਦੋਂ ਉਹਨੂੰ ਬੋਲਦੇ ਤੇ ਉਹ ਵਿਚਾਰਾ ਰੋਣ ਲੱਗ ਪਿਆ ਕਰੇ। ਹਾਂਜੀ, ਰੋਵਣ ਹੋ ਤੋ ਬਾਲਕਨ ਜੋਰ, ਉਹ ਬੱਚਿਆਂ ਦਾ ਜੋਰ ਤਾਂ ਰੋਣ ਦਾ ਹੀ ਹੁੰਦਾ, ਹੋਰ ਵਿਚਾਰੇ ਕੀ ਕਰ ਸਕਦੇ, ਨਿਆਣੇ ਨੂੰ ਤੰਗ ਕਰੋ ਰੋਏਗਾ ਹੀ, ਇਹ ਰੋਣ ਲੱਗ ਪਿਆ ਜੱਸਾ ਸਿੰਘ। ਰੋਵਤ ਆਇਓ ਕਪੂਰ ਸਿੰਘ ਕੋਰ, ਉਹਦਾ ਜੱਸਾ ਸਿੰਘ ਕਪੂਰ ਸਿੰਘ ਦੇ ਕੋਲ ਆ ਗਿਆ ਨਵਾਬ ਦੇ। ਮੈਥੋਂ ਦਾਣਾ ਵਰਤੇ ਨਾਹੀਂ, ਕਹਿੰਦਾ ਮੈਥੋਂ ਦਾਣਾ ਵਰਤੇ ਨਾਹੀਂ, ਮੇਰੇ ਤੋਂ ਨਹੀਂ ਦਾਣਾ ਵੰਡਿਆ ਜਾਂਦਾ ਜੀ। ਧੌਲ ਧੱਪੋ ਮੋਹੇ ਬਹੁਤ ਕਰਾਹੀ, ਮੈਨੂੰ ਸਿੰਘ ਧੌਲ ਧੱਪਾ ਬੜਾ ਕਰਦੇ ਆ। ਦਾਣਾ ਲੈਣ ਲੱਗੇ ਕੋਈ ਕਹਿੰਦਾ ਮੇਰੇ ਘੋੜੇ ਨੂੰ ਦੁੱਗਣਾ ਦੇ ਦੋ ਬਾਟੇ ਦੇ, ਕੋਈ ਕਹਿੰਦਾ ਮੇਰਾ ਘੋੜਾ ਉਹ ਨਗਾਰਿਆਂ ਦੇ ਥੱਲੇ ਰਹਿੰਦਾ ਉਹਨੂੰ ਭਾਰ ਚੁੱਕਣਾ ਪੈਂਦਾ ਇੱਕ ਬਾਟਾ ਹੋਰ ਦੇ, ਕੋਈ ਕਹਿੰਦਾ ਮੈਨੂੰ ਤੂੰ ਘੱਟ ਦਿੱਤਾ, ਕੋਈ ਕਹਿੰਦਾ ਮੈਨੂੰ ਉਹਨੂੰ ਜ਼ਿਆਦਾ ਦਿੱਤਾ। ਆਪਸ 'ਚ ਸਿੰਘ ਮੇਰੇ ਨਾਲ ਲੜ ਪੈਂਦੇ, ਮੈਨੂੰ ਧੌਲ ਧੱਪਾ ਕਰ ਦਿੰਦੇ ਆ, ਨਾਲੇ ਮੇਰਾ ਮਜ਼ਾਕ ਉਡਾਉਂਦੇ ਮੇਰੀ ਬੋਲੀ ਦਾ। ਹੋਏ ਖੁਸ਼ੀ ਨਵਾਬ ਸੱਦ ਲਇਓ ਪਾਸ, ਇਹ ਸੁਣ ਕੇ ਕਪੂਰ ਸਿੰਘ ਜੀ ਨੇ ਨਵਾਬ ਜੱਸਾ ਸਿੰਘ ਨੇ ਕੋਲ ਸੱਦ ਲਿਆ ਜੱਸਾ ਸਿੰਘ ਨੂੰ। ਧਰਿਓ ਹੱਥ ਉਸ ਸਿਰ ਪਰ ਖਵਾਸ, ਸਿਰ 'ਤੇ ਹੱਥ ਧਰ ਕੇ ਕਹਿਣ ਲੱਗੇ ਬਾਬਾ ਕਪੂਰ
सिंह जी बोले कही बात मुख दयो प्यार बड़े प्यार नाल बोले सत्कार नाल प्यार दे के तुद दानो देना है बाग हजार ओ जसा सिया तू ते खालसे दे हजारां घोड़िया नू दाना देना है हम तो किनो पंथ नवाबे असी ते घोड़िया दी लिद चुकदे सीगे ते सानू छोटी सेवा मिली सी सानू नवाबी देती है तेनू ते दाने वंडन दी सेवा वड्डी सेवा मिली है घोड़िया दी तेनू पंथ पातशाहियां दे देवेगा तेरा कारजुग पातशाही तब तेरे ते पातशाहियां होणगियां तू हिंदुस्तान दा बादशाह बन जाएगा उसी वक्त ते भयो निहाल सो बाबा नवाब कपूर सिंह दी रसना ते भी कलगीधर पातशाह दा वास सीगा उन्हां नू वर सीगे सतगुरां दे जो बाबा कपूर सिंह जी ने कहा ओदे नाल जसा सिंह निहाल हो गया शाहे कहायो जसा सिंह कलाल जसा सिंह कलाल बादशाह बनया हिंदुस्तान दा दिल्ली दे तख्त ते बैठ के लाल किले ते राजा बादशाह बन के उन्हें राज कीता दोहरा रतन सिंह साखी लिखी सुन कै पास सियान भाई रतन सिंह जी कहंदे मैं सियाणियां बुजुर्गां तो सुन के कथा लिखी है भूल हमारी बख्शियो हमारी टहल पछाण तो खालसा पंथ बख्शन हार है जे मेरे तो भूल हो गई ते बख्श लेना है मेरी सेवा प्रवान करना भाई रतन सिंह जी पंथ प्रकाश लिख रहे है खालसा जी बड़ी वड्डी है साडे परिवार दी दास्तान है ये पंथ खालसे की हिस्टरी है गुरु साहबां तो बाद किदां किदां सिंघां ने विचर के इत्थों तक सानू पहुँचाया है सो ये कथा लड़ीवार अगे चलती रहनी है संत महापुरश संत बाबा भविंदर सिंह जी जरग वाले उस दीवाना संगतां नू गुरु नाल जोड़ रहे ने महापुरश सो उन्हां तों भी आपां लाभ उठाईए कथा कीर्तन सुनीए समय दे लिहाज नाल समाप्ति आओ मंगल करिए हे गोबिंद हे गोपाल हे दयाल लाल प्राण सखे दीन दर्द निवार हे समरथ अगम पूरन मोहे माया तार अंधकूप महाप्यार नानक पार उतार प्रभु शरणागति कृपा निद दयाल एक अखर हर मन बस्त नानक होत निहार वाहिगुरु नाम जहाज है चढ़े सो तरे पार जो श्रद्धा कर सेवंदे गुरु पार।